जोरा टू की प्रमोशन जिते प्रीमियर सी आया जी एमी वर्क उन्हें मेरे पैर ही हाथ लाउंदा भरावां वांगू आ छोटे भरावां वांगू पर वैसे असी कदे नहीं मिले वो बाद दे विच मेरा फोन नहीं चकते जो मैं फिल्म सुनाउणी हुंदी वो हुण चिट्टा पंजाब दे प्रीमियर ते फिर मिल गया मैनू फिर उन्हें मेरे पैर ही हाथ लाए छोटा भरा है परमात्मा ने उन्हां नूं बड़ी तरक्की दित्ती है जी मैं उदे कहता मगर जोरा टू के प्रीमियर तो लैके अज तक कितना टाइम हो गया बिच दो साल हो गए होंगे तुसी मेरा फोन नहीं चक्या जदों के जोरा टू के प्रीमियर ते तुसी आपदे हाथ नाल फोन नंबर फीड करके गए सरगुण मेहता नूं मैं मैसेज किए उन्हें मेरे मैसेज का जवाब नहीं दिता कदे जी मैं ना लैके दस रहा जिहड़ियां हुण बन रही तुसी नफरत कर दो कमेडी तो जां व्यंग तो कमेडी ते व्यंग हले बना ही नहीं सके ये तो चुटकले सुना रहे हैं सिनेमा नहीं बना रहे उन्होंने लोगों को फिल्म की स्क्रिप्ट लैके गया उन्होंने मेरी स्क्रिप्ट से फिल्म बना मंजूर नहीं किया वर्गा शक्तिशाली माध्यम आ जोड़ा कुछ लोटू बंद हाथ चा जोड़े घटिया फिल्म बना के तुम ये गल कह के वैर नहीं लै रहे लगता मैं सारी जिंदगी वैर ही लिया उन्होंने मेरा वैसे भी साथ नहीं देना फिल्म करोड़ा कमाउंदियां ने जां जिहड़े जहाजां ते चढ़ के पबलिसिटी करते ने उन्हां दियां फिल्म बहुत पैसे कमा सकदियां ने पर सिनेमे की इज्जत नहीं बनाउंदियां जदों के मैं उन्हां नूं कहना हुंदा कि तुसी भाई बहुत पैसे कमाउंदे हो कोई चज दा काम भी कर लो नैशनल लैवल ते कितें मराठी होर फिल्मां दे बैठे ने उत्थे पंजाबी बैठ के की कहूगा भी किदां दियां फिल्मां बनदियां ने साडी मान लो कहने हो कि साड़ी फिल्म 100 करोड़ कमा गई असं भी कहने बहुत खुशी की गल है कि पंजाबी फिल्म 100 करोड़ कमा गई फिर 1 करोड़ यह जी फिल्म खातर भी दे दो मैनू ना दो मैं नहीं मांगता किसी होर नू दे दो जी किसी होर नवे मुंडे नू दे दो अज तुहानू रोसा हैगा तुसी सारा एक पूरा पासा एक पासे कर दिता एक पासे अमरदीप गिल खड़ा है जो झोली अड के खड़ा है कि मैं फिल्म बनानी है तो बनानी भी जरूर है सिंह वेले मैं पैसे मंग के कैसट की थी। जी मैं ना लैके कहा कि मैं पैसे चाहिए ने क्योंकि मैं कुड़ी है सुरीली और तुम सुन लो अमरदीप पता ही नहीं एवं 55 साल का हो गया चिट्टी दाड़ी वाला तो उन्हें आख्या एक दिन कि चलो पैसे ही ठग लो उ कर लग गया इस गल की हो ही जाती है ना हाँ मतलब देखा चर्चा इस गल की हो रही है भी इस गल न समझो अमरदीप से होर 50 इल्जाम ला दो अमरदीप से ठगी का या पैसे खाने का इल्जाम नहीं लाया जा सकता मेरे को वकील भी ने उन्हां दी भी एक पूरी टीम आ मेरे को CA भी ने जी है ना मैं हर किसी नाल गल उही पैसे मंगन लग तो थिएटर का समा जो दफली खड़काउंदे सी ते दफली खड़का के लोगों तो उही पैसे मंग के फिर अगे नाटक करन चले जांदे सी ते अज अमरदीप गिल नूं फिर दफली खड़काउणी पैंदी है फिल्म दे लई बिल्कुल बिल्कुल सैमुअल जॉन ने डफली चक्की सी पिंडां च गया सीगा सैमुअल जॉन ते उदों थिएटर दे कई रंगकर्मियां ने कहा सी कि सैमुअल ने ओह देखता रंगमंच दा वी इस तां टिकटां ते ले जाणा सी थल्ले ले आया जावां कई वारी मेरे तो मुंडे पुछदे हुंदे अच्छा जी लेखक बनण लई दिल टुटणा जरूरी है जी लेखक बनण लई दारू पीणी जरूरी है जी लेखक बनण लई इश्क च धोखा खाणा जरूरी है जी इह तां बहुत बचगानियां गल्लां ने आम करके साडे गायक लेखक आ जिहड़े ओह सिंग नहीं लाउंदे है ना जी इदां ही चलदा उहदे च थोड़ा जिहा कामरेडी दा भी प्रभाव आ थोड़ा जिहा एक स्टाइल आ लेखकां दा गायकां दा अपने सारे देखो गुरदास मान बब्बू मान है ना सिंग लाउणा जिहड़ा ये अपने आप दे विच बहुत माण दी गल भी आ मैं चाहुंदा सी कि मैं गिल कट दिआं नालों क्योंकि मैं जात पात दे विच कोई यकीन नहीं रखदा जी मैनू जमा ही कोई जट होण दा माण नहीं गा और मैनू जानण वाले मेरे नाल वर्तण वाले सब नूं पता तुहाडी किताब आउंदी आ अर्थां दा जंगल जी कविता है अर्थां दे जंगल दे विच कि तुसीं इस दे अर्थ कुछ भी लै सकदे हो ते धर्म मेरे लिए मेरा उह निक्के हुंदे दा कुर्ता जिहड़ा मेरे हुण मेच नहीं आउंदा जी हुण तुहाडे मेच आउण लग गया बीट देसी आ देसी बीट प्रोग्राम देख रहे सारे दर्शकों का स्वागत मैं हैप्पी भगता हमेशा ही तरह कोई ना कोई कलाकार कोई ना कोई गीतकार कोई ना कोई फिल्मकार इस प्रोग्राम दे विच हुंदा है आज साडे नाल होणगे अमरदीप सिंह गिल जिन्हां दा गीत आया सी सिल्ली सिल्ली आउंदी है हवा
ਕਿਤੇ ਕੋਈ ਰੋਂਦਾ ਹੋਵੇਗਾ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਤੁਸੀਂ? ਵਧੀਆ ਜੀ। ਪਹਿਲਾਂ ਨਾਮ ਤੋਂ ਸ਼ੁਰੂਆਤ ਕਰ ਲੈਂਦੇ ਹਾਂ ਜੀ। ਅਮਰਦੀਪ ਪਹਿਲਾਂ ਉਦਾਸ ਹੁੰਦੇ ਨੇ, ਫਿਰ ਗਿੱਲ ਹੁੰਦੇ ਨੇ, ਹੁਣ ਸਿੰਘ ਗਿੱਲ ਹੋ ਜਾਂਦੇ ਨੇ ਜੀ। ਅਮਰਦੀਪ ਜੰਮਿਆ ਤਾਂ ਅਮਰਦੀਪ ਸਿੰਘ ਹੀ ਸੀ, ਜਵਾਨੀ ਵੇਲੇ ਉਦਾਸ ਹੋ ਗਏ ਜੀ। ਆਹੀ ਜਿੱਥੇ ਆਪਾਂ ਬੈਠੇ ਹਾਂ ਕਾਲਜ ਦੇ ਵਿੱਚ, ਰਜਿੰਦਰਾ ਕਾਲਜ, ਰਜਿੰਦਰਾ ਕਾਲਜ ਬਠਿੰਡਾ। ਇੱਥੇ ਮੈਂ 1982 ਤੋਂ ਲੈ ਕੇ 86 ਤੱਕ BA ਕੀਤੀ ਹੈ। ਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਜਵਾਨ ਹੁੰਦਾ ਬੰਦਾ, ਪੌਣਾ ਰੰਗ ਬਿਰੰਗੀਆਂ ਹੁੰਦੀਆਂ ਨੇ, ਉਹਨਾਂ ਪੌਣਾ ਕਰਕੇ ਕਈ ਵਾਰੀ ਉਦਾਸ ਵੀ ਹੋ ਜਾਈਦਾ। ਉਹਨਾਂ ਪੌਣਾ ਦੇ ਜਿਹੜਾ ਅਸਰ ਹੁੰਦਾ, ਮੈਂ ਵੀ ਉਸੇ ਕਰਕੇ ਉਦਾਸ। ਇਸੇ ਕਰਕੇ ਸਿੱਲੀ ਸਿੱਲੀ ਹਵਾ ਆਉਂਦੀ ਸੀਗੀ। ਹਾਂ, ਸਿੱਲੀ ਸਿੱਲੀ ਹਵਾ, ਮੁੜ ਕੇ ਉਦਾਸੀ ਅਸਲ ਦੇ ਵਿੱਚ ਉਹ ਸਾਰੀ ਜ਼ਿੰਦਗੀ ਦੇ ਲਈ ਹੀ ਨਾਲ ਰਹੀ ਹਮੇਸ਼ਾ ਹੀ। ਅਸਲ ਦੇ ਵਿੱਚ ਮੈਂ ਸੋਚਦਾ ਹੁੰਦਾ ਕਿ ਉਦਾਸੀ ਦਾ ਕੋਈ ਕਾਰਨ ਨਹੀਂ ਹੁੰਦਾ, ਉਹ ਕੋਈ ਇੱਕ ਬੰਦਾ ਉਹਦਾ ਕਾਰਨ ਨਹੀਂ ਹੁੰਦਾ, ਤਾਂ ਬਹੁਤ ਹੀ ਦੁਨਿਆਵੀ ਜਵਾਬ ਆ। ਮਤਲਬ ਜਿਵੇਂ ਕਈ ਵਾਰੀ ਮੇਰੇ ਤੋਂ ਮੁੰਡੇ ਪੁੱਛਦੇ ਹੁੰਦੇ, ਅੱਛਾ ਜੀ ਲੇਖਕ ਬਣਨ ਲਈ ਦਿਲ ਟੁੱਟਣਾ ਜ਼ਰੂਰੀ ਆ ਜੀ, ਲੇਖਕ ਬਣਨ ਲਈ ਦਾਰੂ ਪੀਣੀ ਜ਼ਰੂਰੀ ਆ ਜੀ, ਲੇਖਕ ਬਣਨ ਲਈ ਇਸ਼ਕ 'ਚ ਧੋਖਾ ਖਾਣਾ ਜ਼ਰੂਰੀ ਆ ਜੀ। ਇਹ ਤਾਂ ਬਹੁਤ ਬਚਗਾਨੀਆਂ ਗੱਲਾਂ ਨੇ, ਹਾਸੋਹੀਣੀਆਂ ਗੱਲਾਂ ਨੇ। ਅਸਲ ਦੇ ਵਿੱਚ ਜਿਹੜਾ ਤੁਹਾਡੀ ਮਾਨਸਿਕਤਾ ਹੁੰਦੀ ਆ, ਜਿੱਦਾਂ ਦੀ ਤੁਹਾਡੀ ਸੋਚ ਹੁੰਦੀ ਆ ਜੀ, ਉਹ ਸੋਚ ਜਿਹੜੀ ਕਲਾਕਾਰਾਂ ਦੀ, ਲੇਖਕਾਂ ਦੀ, ਸੰਵੇਦਨਸ਼ੀਲ ਲੋਕਾਂ ਦੀ ਹੁੰਦੀ ਆ, ਉਹਦੇ ਅਨੁਸਾਰ ਸਮਾਜ ਹੁੰਦਾ ਨਹੀਂ। ਸਮਾਜ ਹੋਰ ਲੈਵਲ ਤੇ ਵਿੱਚ ਰਿਹਾ ਹੁੰਦਾ, ਦੁਨੀਆ ਹੋਰ ਲੈਵਲ ਤੇ ਵਿੱਚ ਰਹੀ ਹੁੰਦੀ ਆ, ਅਸੀਂ ਹੋਰ ਲੈਵਲ ਤੇ ਵਿੱਚ ਰਹੇ ਹੁੰਦੇ ਜੀ। ਇਸ ਕਰਕੇ ਉਦਾਸ ਹੋਣਾ ਜਿਹੜਾ ਉਹ ਸੁਭਾਵਿਕ ਹੈ, ਸਾਡਾ ਉਦਾਸ ਹੋ ਜਾਂਦੇ ਹਾਂ ਨਾ, ਤੇ ਉਹਦੇ ਕਰਕੇ ਉਦਾਸ ਲਿਖਣ ਲੱਗ ਪਿਆ ਮੈਂ। ਜਦੋਂ 1986 ਦੇ ਵਿੱਚ ਮੈਂ ਫਾਈਨਲ ਦੇ ਵਿੱਚ ਸੀਗਾ, BA ਫਾਈਨਲ 'ਚ ਜੀ, ਤਾਂ ਮੇਰੀਆਂ ਕਵਿਤਾਵਾਂ ਛਪੀਆਂ, ਔਰ ਰਜਿੰਦਰਾ ਮੈਗਜ਼ੀਨ ਸੀਗਾ ਜਿਹੜਾ, ਦਾ ਰਜਿੰਦਰਾ, ਉਹਦਾ ਸਾਲ, ਉਸ ਸਾਲ ਮੈਂ ਵਿਦਿਆਰਥੀ ਸੰਪਾਦਕ ਸੀਗਾ ਜੀ ਉਸ ਮੈਗਜ਼ੀਨ ਦਾ। ਤੇ ਉਹਦੇ ਕਰਕੇ ਫਿਰ ਮੈਨੂੰ ਉਸ ਸਮੇਂ ਦੇ ਜਿਹੜੇ ਸਾਡੇ ਮੁੱਖ ਸੰਪਾਦਕ ਸੀਗੇ ਪ੍ਰੋਫੈਸਰ ਕਰਤਾਰ ਸਿੰਘ ਸਿੱਧੂ, ਉਹਨਾਂ ਨੇ ਮੇਰੇ ਬਾਰੇ ਸਪੈਸ਼ਲ ਲਿਖਿਆ ਕਿ ਤੂੰ ਇਹ ਵੀ ਆਮ ਵਿਦਿਆਰਥੀ ਲੇਖਕ ਨਹੀਂ ਗਾ, ਲਿਖਦੇ ਤਾਂ ਸਾਰੇ ਹੁੰਦੇ ਆ ਉਦੋਂ, ਪਰ ਇਹ ਜਿਹੜਾ ਮੁੰਡਾ ਇਹ ਕੋਈ ਅੱਗੇ ਜਾ ਕੇ ਵੱਡਾ ਲੇਖਕ ਬਣੂਗਾ ਜੀ। ਤੇ ਮੈਂ ਅੱਜ ਵੀ ਉਹਨਾਂ ਦਾ ਦੇਣਦਾਰ ਹਾਂ। ਪ੍ਰੋਫੈਸਰ ਕਰਤਾਰ ਸਿੰਘ ਸਿੱਧੂ ਅੰਗਰੇਜ਼ੀ ਦੇ ਪ੍ਰੋਫੈਸਰ ਸੀਗੇ, ਅੱਜ ਇਸ ਦੁਨੀਆਂ 'ਚ ਹੈ ਨਹੀਂ ਗੇ, ਪਰ ਮੈਨੂੰ ਗੱਲ ਲੱਗਦੀ ਹੁੰਦੀ ਹੈ ਕਿ ਯਾਰ ਬੜੀ ਵੱਡੀ ਗੱਲ ਕਹੀ ਸੀ ਉਹਨਾਂ ਨੇ, ਜਿਹੜੀ ਗੱਲ ਮੈਨੂੰ ਵੀ ਨਹੀਂ ਸੀ ਪਤਾ, ਉਹ ਉਹਨਾਂ ਨੂੰ ਪਤਾ ਸੀ ਕਿਉਂਕਿ ਵੱਡੇ ਉਸਤਾਦਾਂ ਨੂੰ ਪਤਾ ਹੁੰਦਾ। ਤੇ ਫਿਰ ਮੈਂ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਮੈਨੂੰ ਲੱਗਿਆ ਕਿ ਉਦਾਸ ਲਿਖਣਾ ਇਹ ਬਚਗਾਨੀ ਗੱਲ ਆ, ਮਤਲਬ ਕੋਈ ਸੀਰੀਅਸ ਗੱਲ ਨਹੀਂ ਗੀ ਇਹਦੇ 'ਚ। ਫਿਰ ਮੈਂ ਅਮਰਦੀਪ ਗਿੱਲ ਲਿਖਣ ਲੱਗ ਪਿਆ। ਤੇ ਆਮ ਕਰਕੇ ਸਾਡੇ ਗਾਇਕ ਲੇਖਕ ਆ ਜਿਹੜੇ, ਉਹ ਸਿੰਘ ਨਹੀਂ ਲਾਉਂਦੇ ਹੈ ਨਾ, ਕਿ ਉਹ ਇੱਦਾਂ ਹੀ ਚੱਲਦਾ, ਉਹਦੇ 'ਚ ਥੋੜ੍ਹਾ ਜਿਹਾ ਕਾਮਰੇਡੀ ਦਾ ਵੀ ਪ੍ਰਭਾਵ ਆ, ਥੋੜ੍ਹਾ ਜਿਹਾ ਇੱਕ ਸਟਾਈਲ ਆ ਲੇਖਕਾਂ ਦਾ, ਗਾਇਕਾਂ ਦਾ, ਆਪਣੇ ਸਾਰੇ ਦੇਖੋ ਗੁਰਦਾਸ ਮਾਨ, ਬੱਬੂ ਮਾਨ ਹੈ ਨਾ, ਉਹ ਸਾਰੇ ਐਂ ਲਿਖਦੇ ਨੇ, ਅਤੇ ਉਵੇਂ ਹੀ ਮੈਂ ਲਿਖਣ ਲੱਗ ਪਿਆ ਫਿਰ। ਪਰ ਜਦੋਂ ਮੈਂ ਹੁਣ 10-12 ਸਾਲ ਪਹਿਲਾਂ ਵਾਪਸ ਸਿੱਖੀ ਸਰੂਪ 'ਚ ਆਇਆ, ਤਾਂ ਮੈਨੂੰ ਇੱਦਾਂ ਲੱਗਿਆ ਕਿ ਯਾਰ ਜੜ੍ਹਾਂ ਨੇ ਜਿਹੜੀਆਂ ਸਾਡੀਆਂ, ਉਹ ਸਾਡੀ ਜਿਹੜੀ ਸਿੱਖੀ ਆ ਉਹਦੇ 'ਚ ਨੇ, ਅਤੇ ਸਿੰਘ ਲਾਉਣਾ ਜਿਹੜਾ ਇਹ ਆਪਣੇ ਆਪ ਦੇ ਵਿੱਚ ਬਹੁਤ ਮਾਣ ਦੀ ਗੱਲ ਵੀ ਆ। ਮੈਂ ਚਾਹੁੰਦਾ ਸੀ ਕਿ ਮੈਂ ਗਿੱਲ ਕੱਟ ਦਿਆਂ ਨਾਲੋਂ, ਕਿਉਂਕਿ ਮੈਂ ਜਾਤ ਪਾਤ ਦੇ ਵਿੱਚ ਕੋਈ ਯਕੀਨ ਨਹੀਂ ਰੱਖਦਾ ਜੀ, ਮੈਨੂੰ ਜਮਾਂ ਹੀ ਕੋਈ ਜੱਟ ਹੋਣ ਦਾ ਮਾਣ ਨਹੀਂ ਗਾ, ਔਰ ਮੈਨੂੰ ਜਾਣਨ ਵਾਲੇ, ਮੇਰੇ ਨਾਲ ਵਰਤਣ ਵਾਲੇ ਸਭ ਨੂੰ ਪਤਾ ਜੀ। ਪਰ ਜਦੋਂ ਮੈਂ ਅਮਰਦੀਪ ਸਿੰਘ ਲਿਖਣ ਲੱਗਿਆ, ਤੇ ਮੈਂ ਫੇਸਬੁੱਕ ਤੇ ਵੀ ਲਿਖਣ ਗਿਆ, ਤੇ ਉਹ ਪੁੱਛਿਆ ਵੀ ਕੌਣ ਅਮਰਦੀਪ, ਅੱਛਾ ਅਮਰਦੀਪ ਗਿੱਲ, ਗਿੱਲ ਉਹ ਉੱਥੇ ਜੁੜ ਜਾਂਦੀ ਸੀ ਜੀ, ਤਾਂ ਕਰਕੇ ਮੈਂ ਪਛਾਣ ਦੇ ਤੌਰ ਤੇ ਫਿਰ ਮੈਂ ਦੁਬਾਰੇ ਸਿੰਘ ਗਿੱਲ ਲਾਉਂ, ਸਿੰਘ ਲਾ ਗਿੱਲ ਲਾ ਲਿਆ। ਵੈਸੇ ਮੈਂ ਇਸ ਗੱਲ ਤੋਂ ਖੁਸ਼ ਨਹੀਂ ਸੀ, ਪਰ ਮੇਰੀ ਪਛਾਣ ਅਮਰਦੀਪ ਸਿੰਘ ਕੌਣ ਇਹ ਨਹੀਂ ਸੀ, ਅਮਰਦੀਪ ਸਿੰਘ ਅੱਛਾ ਗਿੱਲ, ਤਾਂ ਕਰਕੇ ਅਮਰਦੀਪ ਸਿੰਘ ਗਿੱਲ ਬਣਿਆ ਇਹ। ਤੁਹਾਡੀ ਕਿਤਾਬ ਆਉਂਦੀ ਆ ਅਰਥਾਂ ਦਾ ਜੰਗਲ ਜੀ, ਤੁਸੀਂ ਇੱਕ ਮਤਲਬ ਬਹੁਤ ਲੰਬਾ ਸਫ਼ਰ ਹੈ ਜਿਹੜਾ ਉਦਾਸ ਤੋਂ ਲੈ ਕੇ ਸਿੰਘ ਗਿੱਲ ਤੱਕ ਆਉਣ ਦਾ ਜੀ, ਬਹੁਤ ਕੁਛ ਘਟਦਾ ਉਹਦੇ ਵਿੱਚ, ਵਿਚਾਰਧਾਰਾ ਬਦਲਦੀ ਵੀ ਹੈ ਜੀ, ਸਿੱਖੀ ਸਰੂਪ ਦੇ ਵਿੱਚ ਵੀ ਤੁਸੀਂ ਆਉਣੇ ਹੋ ਜੀ,
कविता है अर्थां दे जंगल दे विच के तुसीं इस दे अर्थ कुछ भी लै सकदे हो ते धर्म मेरे लिए उस मेरा निक्के हुंदे दा कुड़ता जिहड़ा मेरे हुण मेच नहीं आउंदा हुण तुहाडे मेच आउण लग गया। नहीं ये अर्थ असल च बहुत वड्डे ने, ये इन्ने छोटे अर्थ नहीं हुंदे कविता दे। ओह इदां दी कोई गल नहीं हुंदी कि उदों मैं धर्म नूं नहीं मानदा सी। जिहड़ा धर्म मेरा छोटा जिहा कुड़ता ओह असल दे विच धार्मिक अडंबरां दे बारे कीती वी गल आ, नॉट धर्म बारे। मेरे बापू कामरेड सुरजीत गिल कामरेडा बारे लोग आम ही गल करते होंगे कि ये रब नूं नहीं मानते है ना, पर मेरे बापू जी वाली जिहड़ी पीढ़ी सी पूरी ओह तुसीं देखो दाढ़ी केसां वाले सीगे। तुसीं इक पुराने बाबिआं दी फोटो भी देखी होनी आ, दो बाबे ने तेजा सिंह सुतंत्र मेरे बापू दे राजनीतिक गुरु भी सी जी। मैं मतलब अपना दादा समझदा उन्हां नूं, ओह ते इक होर पुराने बजुर्ग बैठे ने उन्हां दे कशहरे पाए हुए ने है ना, ओह कुछ काम कर रहे। एक ब्लैक एंड वाइट फोटो आ ते अपने गूगल ते भी हैगी ओह फोटो। मैं पुराणियां नूं कामरेडां नूं मैं देखदा हुंदा सी ते मैनूं इदां अज मैं कहना ओह जथेदार अर्गे ही हुंदे सीगे। ओह इहो जी ਭਾਸ਼ਾ ਅੱਜ ਕੱਲ ਜਿਵੇਂ ਕਾਮਰੇਡ ਉਹ ਨੀ ਗੀ ਗੱਲ ਹੈ। ਮੇਰੇ ਬਾਪੂ ਜੀ ਨੇ ਸਭ ਤੋਂ ਵੱਧ ਕਹਾਣੀਆਂ ਜਿਹੜੀਆਂ ਉਹ ਮੈਨੂੰ ਸਿੱਖੀ ਇਤਿਹਾਸ ਦੀਆਂ ਹੀ ਸੁਣਾਈਆਂ। ਸਾਡੇ ਘਰੇ ਜਿਹੜੀ ਸਭ ਤੋਂ ਵੱਡੀ ਫੋਟੋ ਲੱਗੀ ਹੁੰਦੀ ਸੀ ਉਹ ਸ਼ਾਮ ਸਿੰਘ ਅਟਾਰੀ ਵਾਲੇ ਦੀ ਇੱਕ ਫੋਟੋ ਸੀ ਜੰਗ ਦੇ ਮੈਦਾਨ ਦੀ, ਜਿਹਦੇ ਹੇਠਾਂ ਦੋ ਲਾਈਨਾਂ ਲਿਖੀਆਂ ਹੁੰਦੀਆਂ, ਸ਼ਾਹ ਮੁਹੰਮਦ ਸਿੰਘਾਂ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਦਿੱਤੇ। ਜਾਂ ਬਾਕੀ ਵੀ ਗੁਰੂਆਂ ਦੀਆਂ ਸਾਖੀਆਂ ਤੋਂ ਲੈ ਕੇ ਮੈਨੂੰ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਧਰਮ ਨਹੀਂ ਹੁੰਦਾ ਜਾਂ ਰੱਬ ਨਹੀਂ ਹੁੰਦਾ। ਮੇਰੀ ਆਪਦੀ ਸੋਚ ਸੀ ਜੋ ਮੈਂ ਸਮਝਦਾ ਗਿਆ ਜੀ। ਇੱਕ ਹੁੰਦਾ ਬਦਲਾਅ ਹੋਣਾ, ਮੈਂ ਇਸ ਨੂੰ ਬਦਲਾਅ ਨਹੀਂ ਸਮਝਦਾ, ਮੈਂ ਇਸ ਨੂੰ ਵਿਕਾਸ ਸਮਝਦਾ ਕਿ ਮੈਂ ਸਮਝ ਜਿੱਥੋਂ ਤੱਕ ਡਿਵੈਲਪ ਹੁੰਦੀ ਗਈ ਉੱਥੋਂ ਤੱਕ ਕਰਦਾ ਗਿਆ। ਧਰਮ ਆ ਨਾ ਜਿਹੜਾ, ਜਦੋਂ ਧਰਮ ਦੇ ਨਾਂ 'ਤੇ ਗਲਤ ਗੱਲਾਂ ਕੀਤੀਆਂ ਜਾਂਦੀਆਂ ਨੇ, ਧਰਮ ਦੇ ਨਾਂ 'ਤੇ ਦੰਗੇ ਕੀਤੇ ਜਾਂਦੇ ਨੇ ਜਾਂ ਧਰਮ ਦੇ ਨਾਂ 'ਤੇ ਕਿਸੇ ਨੂੰ ਮਾਰਿਆ ਜਾਂਦਾ, ਜਾਂ ਜਿਵੇਂ ਹੁਣ ਹਿੰਦੂ ਰਾਸ਼ਟਰਵਾਦ ਦੀ ਗੱਲ ਕਰ ਰਹੇ ਆ, ਜਾਂ ਘੱਟ ਗਿਣਤੀਆਂ ਨੂੰ ਡਰਾਇਆ ਜਾਂਦਾ ਜਾਂ ਮੁਸਲਮਾਨਾਂ ਨੂੰ ਡਰਾਇਆ ਜਾਂਦਾ ਜੀ, ਜਾਂ ਕਦੇ ਕੋਈ ਸਿੱਖੀ ਦੇ ਨਾਂ 'ਤੇ ਕਿਸੇ ਦੇ ਬਾਰੇ ਇੱਦਾਂ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਕਿ ਦੂਜਿਆਂ ਨੂੰ ਇਹ ਕੋਈ ਕਵੇ, ਜਦੋਂ ਕਿ ਸਿੱਖ ਜਿਹੜਾ ਹੈ ਉਹ ਕਦੇ ਅਸਲ ਜਿਹੜਾ ਗੁਰੂ ਦਾ ਸਿੱਖ ਆ ਉਹ ਕਦੇ ਕਿਸੇ ਨੂੰ ਨਹੀਂ ਡਰਾਉਂਦਾ, ਕਦੇ ਕਿਸੇ ਦੇ ਨਾਲ ਉਹ ਭੇਦਭਾਵ ਨਹੀਂ ਰੱਖਦਾ। ਸਾਡੇ ਲੰਗਰਾਂ ਦੇ ਵਿੱਚ ਵੀ ਤੁਸੀਂ ਦੇਖੋ ਹੈ ਨਾ, ਆਉਂਦੇ ਆ ਉਸੇ ਸੰਗਤ ਅਤੇ ਪੰਗਤ ਦਾ ਸਾਡੇ ਰੁਤਬਾ, ਪਰ ਸਾਡੇ ਧਰਮ ਦੇ ਨਾਂ 'ਤੇ ਵੀ ਕਈ ਇਹੋ ਜਿਹੇ ਗੁਰੂ ਘਰ ਜਾਂ ਡੇਰੇ ਕਹਿ ਲਓ ਹੈਗੇ ਨੇ, ਸਾਡੇ ਬਠਿੰਡੇ ਦੇ ਨੇੜੇ ਵੀ ਆ, ਬਾਹਰ ਇਹ ਗੱਲਾਂ ਇਹ ਨਹੀਂ ਮੇਰੇ ਮੇਚ ਦੀਆਂ ਗੱਲਾਂ, ਇਹ ਮੈਂ ਨਹੀਂ ਮੰਨਦਾ। ਇਹ ਮੈਂ ਜਦੋਂ ਕਾਮਰੇਡ ਵਿਚਾਰਧਾਰਾ ਦੇ ਅਧੀਨ ਸੀਗਾ ਜਿਵੇਂ ਲੋਕਾਂ ਨੂੰ ਲੱਗਦਾ, ਉਦੋਂ ਵੀ ਨਹੀਂ ਸੀ ਮੰਨਦਾ, ਅੱਜ ਵੀ ਮੈਂ ਉਹੀ ਹਾਂ। ਮੈਂ ਸਿੱਖੀ ਦੇ 'ਤੇ ਮਾਣ ਆ ਜਿਹੜਾ ਮੈਨੂੰ, ਇਹਦੇ ਨਾਲ ਇਹ ਨਹੀਂ ਗਾ ਕਿ ਕਾਮਰੇਡ ਵਿਚਾਰਧਾਰਾ ਦੀਆਂ ਜਾਂ ਮਾਰਕਸਿਜ਼ਮ ਦੀਆਂ ਜਾਂ ਕੋਈ ਗੱਲਾਂ ਜਿਹੜੀਆਂ ਬਹੁਤ ਵਧੀਆ ਗੱਲਾਂ ਨੇ ਉਹਨਾਂ ਨੂੰ ਮੈਂ ਅੱਜ ਉਹਨਾਂ ਦਾ ਵਿਰੋਧ ਨਹੀਂ ਮੈਂ ਕਰਦਾ। ਤੁਸੀਂ ਮੈਨੂੰ ਕਿਤੇ ਉਹਨਾਂ ਦੇ ਵਿਰੋਧ 'ਚ ਬੋਲਦਾ ਨਹੀਂ ਹੋਵੇ, ਪਰ ਜਿਹੜੇ ਲੋਕ ਅੱਛਾ ਭਾਜੀ ਮਤਲਬ ਕੱਟੜਤਾ ਦੋਨੇ ਪਾਸੇ ਮਾੜੀ ਹੈ ਜੀ, ਉੱਧਰ ਵੀ ਆ ਤੇ ਇੱਧਰ ਵੀ ਆ। ਬਿਲਕੁਲ ਜੀ, ਦੇਖੋ ਪਹਿਲੀ ਗੱਲ ਤੁਹਾਡਾ ਮਨੁੱਖ ਹੋਣਾ ਜ਼ਰੂਰੀ ਹੈ। ਮਨੁੱਖ ਮੈਂ ਇੱਕ ਗੱਲ ਹੋਰ ਲਿਖੀ ਸੀ, ਮੈਂ ਇੱਕ ਇੱਥੇ ਵੀ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਡਿਫਰ ਕਰਦਾ। ਮੈਂ ਇੱਕ ਗੱਲ ਇਹ ਲਿਖੀ ਸੀ ਕਿ ਜਿਹੜਾ ਸਿੱਖ ਆ ਨਾ, ਉਹਦਾ ਸਿੱਖ ਹੋਣਾ ਹੀ ਮਨੁੱਖ ਤੋਂ ਵਧੀਆ ਮਨੁੱਖ ਹੋਣਾ ਹੈ। ਮੇਰੀ ਇੱਕ ਮੇਰਾ ਇੱਕ ਆਰਟੀਕਲ ਆ, ਉਹ ਤੁਸੀਂ ਪੜ੍ਹਿਓ। ਮੈਂ ਕਹਿਣਾ ਹੁੰਦਾ ਕਿ ਜੇ ਤੁਸੀਂ ਸਿੱਖ ਹੋ ਨਾ, ਇਟ ਮੀਨਸ ਤੁਸੀਂ ਮਨੁੱਖ ਤੋਂ ਵੀ ਵਧੀਆ ਮਨੁੱਖ ਹੋ ਜੇ ਤੁਹਾਨੂੰ ਸਿੱਖੀ ਦੇ ਅਰਥ ਪਤਾ ਨੇ ਜੀ। ਸਿੱਖ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਤੂੰ ਵਧੀਆ ਮਨੁੱਖ ਬਣ, ਜੇ ਉਹ ਵਧੀਆ ਸਿੱਖ ਆ ਤਾਂ ਮਨੁੱਖ ਤੋਂ ਵੀ ਵਧੀਆ ਮਨੁੱਖ ਆ। ਕਿਉਂਕਿ ਗੁਰੂ ਸਾਹਿਬਾਨ ਨੇ ਜਿਹੜੀ ਫਲੋਸਫੀ ਆ ਉਹਨਾਂ ਦੀ, ਜਦੋਂ ਤੁਸੀਂ ਆਪਾਂ ਸਦਾਚਾਰ ਦੀਆਂ ਗੱਲਾਂ ਕਰਦੇ ਹਾਂ, ਚਰਿੱਤਰ ਦੀਆਂ ਗੱਲਾਂ ਕਰਦੇ ਹਾਂ, ਆਪਾਂ ਇਮਾਨਦਾਰੀ ਦੀਆਂ ਗੱਲਾਂ ਕਰਦੇ ਹਾਂ, ਆਪਾਂ ਦਲੇਰੀ ਦੀਆਂ ਗੱਲਾਂ ਕਰਦੇ ਹਾਂ, ਇਹ ਸਾਰੀਆਂ ਸਿੱਖ ਦੇ ਵਿੱਚ ਹੈਗੀਆਂ ਨੇ। ਸਿੱਖੀ ਦੇ ਵਿੱਚ ਕਿਤੇ ਇਹ ਨਹੀਂ ਗਾ ਕਿ ਅਸੀਂ ਕਿਸੇ ਨੂੰ ਆਪਦੇ ਅੰਦਰ ਗੁਰੂ ਘਰ 'ਚ ਨਹੀਂ ਵੜਨ ਦੇਣਾ, ਕਿਤੇ ਇਹ ਨਹੀਂ ਗਾ ਕਿ ਅਸੀਂ ਕਿਸੇ ਨਾਲ ਭੇਦਭਾਵ ਰੱਖਣਾ। ਔਰ ਸਭ ਤੋਂ ਵੱਡੀ ਖੂਬਸੂਰਤ ਗੱਲ ਇਹ ਆ ਕਿ ਜਾਤ ਪਾਤ ਹੈ ਨਹੀਂ ਗੀ ਸਿੱਖੀ ਦੇ ਵਿੱਚ। ਮੇਰਾ ਗਿੱਲ ਲਿਖਣਾ ਵਿਵਰਜਿਤ ਆ, ਜਿਵੇਂ ਮੈਂ ਤੁਹਾਨੂੰ ਦੱਸਤਾ ਪਹਿਲਾਂ ਵੀ ਮੈਂ ਨਹੀਂ ਚਾਹੁੰਦਾ, ਇਹ ਉਸ ਵਿਚਾਰਧਾਰਾ 'ਚ ਹੈ ਪਰ ਵਾਪਰ ਤਾਂ ਰਹੀ ਹੈ ਨਾ ਜੀ। ਪਰ ਨਹੀਂ ਵਾਪਰ ਰਹੀ ਹੈ ਨਾ ਗੱਲ, ਇਸ ਕਰਕੇ ਜਿਹੜੇ ਆਪਣਾ ਇਸ ਗੱਲ ਤੋਂ
ਮੁਖੜੇ ਹੋਏ ਲੋਕ ਨੇ ਜਿਹੜੇ ਮੁਨਕਰ ਲੋਕ ਨੇ ਜਾਂ ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਨਹੀਂ ਗੀ ਉਹਨਾਂ ਲੋਕਾਂ ਨੂੰ ਸਮਝਣੀ ਚਾਹੀਦੀ ਹੈ ਕਿ ਮਨੁੱਖਤਾ ਦੀ ਗੱਲ ਬੇਸ਼ੱਕ ਇੱਕ ਪਾਸੇ ਆ ਤੁਸੀਂ ਸਿੱਖੀ ਦੀ ਹੀ ਗੱਲ ਕਰ ਲਓ ਸਿੱਖੀ ਤੁਹਾਨੂੰ ਕੱਟੜ ਨਹੀਂ ਹੋਣਾ ਸਿਖਾਉਂਦੀ ਸਿੱਖੀ ਤੁਹਾਨੂੰ ਕਿਸੇ ਨੂੰ ਗਾਲਾਂ ਦੇਣੀਆਂ ਉਹ ਨਹੀਂ ਸਿਖਾਉਂਦੀ ਕਿਸੇ ਹੋਰ ਧਰਮ ਦੇ ਬੰਦੇ ਨੂੰ ਆਪਾਂ ਬੁਰਾ ਕਹਿਣਾ ਨਹੀਂ ਸਿਖਾਉਂਦੀ ਹੈ ਨਾ ਜੀ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸਿੱਖਾਂ ਨੂੰ ਹੀ ਸਿੱਖੀ ਬਾਰੇ ਪੜ੍ਹਨਾ ਬਹੁਤ ਜ਼ਰੂਰੀ ਆ ਮੈਂ ਇਸ ਗੱਲ ਦੀ ਗੱਲ ਹਮੇਸ਼ਾ ਕਰਦਾ ਕਿ ਸਾਡੇ ਜਿਹੜੇ ਆ ਨਾ ਉਹ ਪੜ੍ਹਦੇ ਨਹੀਂ ਅਸੀਂ ਆਪਦੇ ਗ੍ਰੰਥ ਵੀ ਚੰਗੀ ਤਰ੍ਹਾਂ ਨਹੀਂ ਪੜ੍ਹੇ ਜੀ ਅਸੀਂ ਅਰਥ ਨਹੀਂ ਜਾਣਦੇ ਬਾਣੀ ਦੇ ਵੀ ਅਰਥ ਨਹੀਂ ਕੀਤੇ ਅਸੀਂ ਅਸੀਂ ਕਿਤਾਬਾਂ ਨਹੀਂ ਪੜ੍ਹੀਆਂ ਅਤੇ ਅਸੀਂ ਇਤਿਹਾਸ ਨਹੀਂ ਪੜ੍ਹਿਆ ਬਹੁਤ ਕੁਛ ਅਸੀਂ ਪਿਆ ਹਲੇ ਪ੍ਰੋਬਲਮ ਹਨ ਸਾਨੂੰ ਇੱਕ ਲੜਨਾ ਆਉਂਦਾ ਪਰ ਇਕੱਲਾ ਲੜਨਾ ਨਹੀਂ ਗਾ ਨਾ ਸਿੱਖੀ ਪੜ੍ਹਨਾ ਵੀ ਪੜ੍ਹਨਾ ਵੀ ਪੜ੍ਹਨਾ ਵੀ ਹੈ ਨਾ ਵਿਚਾਰ ਵੀ ਆ ਤੇ ਇੱਕ ਪਾਸੇ ਤਲਵਾਰ ਵੀ ਆ ਹੈ ਨਾ ਇੱਕ ਪਾਸੇ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਵੀ ਭਰਪੂਰਨ ਹੋਣੇ ਚਾਹੀਦੇ ਹਾਂ ਤੇ ਦੂਜੇ ਪਾਸੇ ਅਸੀਂ ਟੇਬਲ ਟਾਕ ਦੇ ਵਿੱਚ ਵੀ ਪੂਰੇ ਹੋਣੇ ਚਾਹੀਦੇ ਆ ਹਨ ਇਹ ਗੱਲ ਕਹਿਣੀ ਚਾਹੁੰਦਾ ਹੁਣ ਮੈਂ ਹਮੇਸ਼ਾ ਮਤਲਬ ਤੁਹਾਡੇ ਕਹਿਣ ਦਾ ਮਤਲਬ ਵਿਚਾਰਧਾਰਾ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ ਕੋਈ ਸਰੂਪ ਜਾਂ ਆਪਾਂ ਪੁਸ਼ਾਕ ਪਾ ਲਈਏ ਉਹ ਕਿਸੇ ਧਰਮ ਨਾਲ ਜੁੜਦੀ ਨਹੀਂ ਗੱਲ ਜੇ ਆਪਾਂ ਸਿੱਖੀ ਸਰੂਪ ਦੀ ਵੀ ਆਪਾਂ ਗੱਲ ਕਰਦੇ ਹਾਂ ਇੱਕ ਜਿਹੜਾ ਸਰੂਪ ਦੇ ਵਿੱਚ ਹੈ ਪਰ ਉਹ ਗੱਲ ਗਲਤ ਕਰ ਰਿਹਾ ਸਮਾਜ ਦੇ ਵਿੱਚ ਉਹ ਵਿਚਾਰਧਾਰਾ ਨਾਲ ਨਹੀਂ ਜੁੜਿਆ ਹੋਇਆ ਪਰ ਸਿੱਖ ਨਜ਼ਰ ਆ ਰਿਹਾ ਹਾਂ ਜਾਂ ਉਹ ਲੋਕਾਂ ਨੂੰ ਇਹ ਕਹਿੰਦਾ ਫਿਰਦਾ ਕਿ ਤੁਸੀਂ ਮਾੜੇ ਹੋ ਤੁਸੀਂ ਇਸ ਕਰਕੇ ਮਾੜੇ ਹੋ ਕਿਉਂਕਿ ਤੁਸੀਂ ਸਿੱਖ ਨਹੀਂ ਹੋ ਇਹ ਗੱਲ ਨਹੀਂ ਹੋ ਇਹ ਥੋੜੀ ਗੱਲ ਆ ਜੀ ਹਮੇਸ਼ਾ ਹੀ ਕਿਹਾ ਈਵਨ ਕਿ ਜੇ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੁਣੋ ਉਹਦੇ ਵਿੱਚ ਵੀ ਉਹਨਾਂ ਨੇ ਇੱਕ ਜਗ੍ਹਾ ਕਹਿੰਦੇ ਆ ਕਿ ਸਿੱਖ ਨੂੰ ਪੂਰਨ ਸਿੱਖ ਹੋਣਾ ਚਾਹੀਦਾ ਹਿੰਦੂ ਨੂੰ ਪੂਰਨ ਹਿੰਦੂ ਹੋਣਾ ਚਾਹੀਦਾ ਮੁਸਲਮਾਨ ਪੂਰਨ ਮੁਸਲਮਾਨ ਹੋਵੇ ਕੋਈ ਪ੍ਰੋਬਲਮ ਨਹੀਂ ਗੀ ਕਿਉਂਕਿ ਜਦੋਂ ਤੁਸੀਂ ਆਪਦੇ ਧਰਮ ਦਾ ਹੀ ਕਾਇਦਾ ਪੜਿਆ ਹੋਊਗਾ ਨਾ ਤਾਂ ਤੁਸੀਂ ਦੂਜੇ ਨਾਲ ਨਹੀਂ ਲੜਦੇ ਨਾ ਹਿੰਦੂ ਹਿੰਦੂ ਮੁਸਲਮਾਨ ਨਾਲ ਲੜੇ ਨਾ ਮੁਸਲਮਾਨ ਸਿੱਖ ਨਾਲ ਲੜੇ ਨਾ ਸਿੱਖ ਹਿੰਦੂ ਜਾਂ ਮੁਸਲਮਾਨ ਨਾਲ ਲੜੇ ਪ੍ਰੋਬਲਮ ਇਹ ਆ ਜੀ ਕਿ ਉਹ ਪੜਿਆ ਨਹੀਂ ਗਾ ਕਿਸੇ ਨੇ ਉਹ ਇੱਕ ਬੜੀ ਖੂਬਸੂਰਤ ਛੋਟੀ ਜਿਹੀ ਘਟਨਾ ਨੀ ਗੀ ਉਹ ਕਿ ਕੋਈ ਪਤੀ ਪਤਨੀ ਜਾ ਰਹੇ ਸੀਗੇ ਤੇ ਹਿੰਦੂ ਜੀ ਤੇ ਉਹ ਅੱਗੇ ਜਾ ਕੇ ਕਿਤੇ ਰੋਕ ਲਿਆ ਉਹਨਾਂ ਨੂੰ ਮੁਸਲਮਾਨ ਮਿਲੀਟੈਂਟਸ ਨੇ ਖਾੜਕੂਆਂ ਨੇ ਜੀ ਤੇ ਉਹ ਕਹਿੰਦੇ ਵੀ ਅਸੀਂ ਤਾਂ ਮੁਸਲਮਾਨ ਹੀ ਆ ਜੀ ਤੇ ਉਹ ਕਹਿੰਦੇ ਮੁਸਲਮਾਨ ਆ ਤਾਂ ਕੁਰਾਨ ਦਾ ਕੁਛ ਸੁਣਾਓ ਤਾਂ ਉਹਨੇ ਕੋਈ ਗਲਤ ਸੁਣਾ ਤਾ ਤੇ ਜਦੋਂ ਉੱਥੋਂ ਨਿਕਲ ਗਏ ਉਹ ਤੇ ਉਹ ਪਤਨੀ ਉਹਦੀ ਕਹਿੰਦੀ ਕਹਿੰਦੀ ਵੀ ਤੁਸੀਂ ਹੱਦ ਕਰਦੇ ਹੋ ਵੀ ਆਪਾਂ ਹਿੰਦੂ ਆ ਤੁਸੀਂ ਉਹਨਾਂ ਨੂੰ ਸੁਣਾ ਤਾ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਗਲਤ ਬੋਲ ਰਹੇ ਹੋ ਤਾਂ ਆਪਾਂ ਨੂੰ ਮਾਰ ਦਿੰਦੇ ਉਹ ਕਹਿੰਦੇ ਕੰਵਲੀਏ ਗੱਲ ਤਾਂ ਇਹੀ ਆ ਇਹਨਾਂ ਨੇ ਕੁਰਾਨ ਪੜ੍ਹਿਆ ਹੀ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਜੇ ਇਹਨਾਂ ਨੇ ਕੁਰਾਨ ਪੜ੍ਹਿਆ ਹੁੰਦਾ ਤਾਂ ਇਹ ਕੰਮ ਨਹੀਂ ਸੀ ਕਰਦੇ ਇਹ ਗੱਲ ਮੇਨ ਅਸਲ ਚ ਜੀ ਬਾਈ ਆਪਾਂ ਤੁਹਾਡੇ ਸਫ਼ਰ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਗੀਤਕਾਰੀ ਕਵਿਤਾ ਕਹਾਣੀ ਫਿਲਮ ਮੇਕਿੰਗ ਥੀਏਟਰ ਰੰਗ ਮੰਚ ਨਾਲ ਵੀ ਤੁਸੀਂ ਜੁੜੇ ਰਹੇ ਹੋ ਇਸੇ ਕਾਲਜ ਦੇ ਵਿੱਚ ਬੈਠੇ ਆ ਕਿ ਤੁਸੀਂ ਦੱਸ ਰਹੇ ਕੰਧ ਟੱਪ ਕੇ ਕਾਲਜ 'ਚ ਆ ਜਾਂਦੇ ਸੀ ਕੰਧ ਟੱਪ ਕੇ ਘਰ ਵਾਪਸ ਚਲੇ ਜਾਂਦੇ ਸੀਗੇ ਜੀ ਜੀ ਤਾਂ ਉਹ ਥੀਏਟਰ ਦਾ ਸਮਾਂ ਜਦੋਂ ਡਫਲੀ ਖੜਕਾਉਂਦੇ ਸੀ ਅਤੇ ਡਫਲੀ ਖੜਕਾ ਕੇ ਲੋਕਾਂ ਤੋਂ ਉਹੀ ਪੈਸੇ ਮੰਗ ਕੇ ਅਤੇ ਫਿਰ ਅੱਗੇ ਨਾਟਕ ਕਰਨ ਚਲੇ ਜਾਂਦੇ ਸੀ ਅਤੇ ਅੱਜ ਅਮਰਦੀਪ ਗਿੱਲ ਨੂੰ ਫਿਰ ਡਫਲੀ ਖੜਕਾਉਣੀ ਪੈਂਦੀ ਹੈ ਫਿਲਮ ਦੇ ਲਈ ਬਿਲਕੁਲ ਬਿਲਕੁਲ ਉਹ ਮੈਂ ਬਹੁਤ ਸੋਚ ਸਮਝ ਕੇ ਕਰ ਰਿਹਾ ਅਦਰਵਾਈਜ਼ ਇੱਥੇ ਕਮਰਸ਼ੀਅਲ ਸਿਨੇਮਾ ਦੇ ਵਿੱਚ 3-4 ਕਰੋੜ ਰੁਪਏ ਦਾ ਪ੍ਰੋਡਿਊਸਰ ਅੱਜ ਮੈਨੂੰ ਮਿਲ ਜਾਂਦਾ ਕੋਈ ਪ੍ਰੋਬਲਮ ਨਹੀਂ ਜੀ ਮੈਂ 3 ਵੈਬ ਸੀਰੀਜ਼ ਬਣਾਈਆਂ ਨੇ ਉਹ ਵੀ ਕਰੋੜਾਂ ਦੇ ਬਜਟ ਦੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਫਿਲਮਾਂ ਲਈ ਸਾਈਨ ਆ 2 ਸਾਲ ਮੇਰੇ ਕੋਲੇ ਟਾਈਮ ਨਹੀਂ ਗਾ ਲਗਾਤਾਰ ਮੈਂ ਕੰਟੀਨਿਊਸਲੀ ਵੈਬ ਸੀਰੀਜ਼ ਜਾਂ ਫਿਲਮਾਂ ਬਣਾਉਣੀਆਂ ਨੇ ਪਰ ਜਿਹੜੀ ਇਹ ਫਿਲਮ ਗਲੀ ਨੰਬਰ ਕੋਈ ਨਹੀਂ ਇਹ ਬਹੁਤ ਛੋਟੇ ਬਜਟ ਦੀ ਫਿਲਮ ਆ ਪਹਿਲੀ ਗੱਲ ਤਾਂ ਆਮ ਫਿਲਮ ਸਾਡੀ 2.5-3 ਕਰੋੜ ਦੇ ਬਜਟ ਦੀ ਹੁੰਦੀ ਹੈ ਜੇ ਸਟਾਰ ਨਾ ਲਿਆ ਜਾਵੇ ਕਿਉਂਕਿ ਪੈਸੇ ਸਟਾਰ ਨਾਲ ਹੀ ਵੱਧਦੇ ਨੇ ਜੇ ਆਮ ਸਧਾਰਨ ਫਿਲਮ ਬਣਾਉਣੀ ਹੋਵੇ ਜਿਹਦੇ 'ਚ ਕੋਈ ਵੱਡਾ ਸਟਾਰ ਨਾ ਹੋਵੇ ਤਾਂ 2.5-3 ਕਰੋੜ 'ਚ ਫਿਲਮ ਬਣ ਜਾਂਦੀ ਜੀ ਗਲੀ ਨੰਬਰ ਕੋਈ ਨਹੀਂ ਜਿਹੜੀ ਆ ਉਹਦਾ ਬਜਟ ਸਿਰਫ 1 ਕਰੋੜ ਆ 1 ਕਰੋੜ ਦੇ ਅੰਦਰ ਅੰਦਰ ਆ ਉਹਦਾ ਬਜਟ ਹੋ ਸਕਦਾ ਉਹ 70-80 ਚ ਬਣ ਜੇ ਹੋ ਸਕਦਾ 90 ਚ ਬਣ ਜੇ ਮਤਲਬ 1 ਤੋਂ ਟੱਪਣਾ ਨਹੀਂ ਪਰ ਇੱਦਾਂ ਇਸ ਫਿਲਮ ਲਈ ਮੈਂ ਕਿਸੇ ਪ੍ਰੋਡਿਊਸਰ ਕੋਲੇ ਜਾਵਾਂ ਤਾਂ ਕਿਸੇ ਪ੍ਰੋਡਿਊਸਰ ਨੇ ਮੈਨੂੰ ਪੈਸੇ ਨਹੀਂ ਦੇਣੇ ਕਿਉਂਕਿ ਇਹਦੇ ਵਿੱਚ ਕੋਈ ਸਟਾਰ ਨਹੀਂ ਲੈਣਾ ਮੈਂ ਕੋਈ ਗਾਇਕ ਨਹੀਂ ਲੈਣਾ ਕੋਈ ਗਾਣੇ ਨਹੀਂ ਪਾਉਣੇ ਉਦਾਂ ਦੀ ਫਿਲਮ ਨਹੀਂ ਬਣਾਉਣੀ ਹੈ ਕਮਰਸ਼ੀਅਲ ਕੋਈ ਕਮੇਡੀ ਨਹੀਂ ਬਣਾਉਣੀ ਮੈਂ ਬੜੀ ਗੰਭੀਰ ਫਿਲਮ ਬਣਾਉਣੀ ਹੈ ਉਹਦਾ ਕਾਰਨ ਇਹ ਹੈ ਕਿ ਇਹ ਗੱਲ ਮੈਂ ਮਿਥੀ ਵੀ ਆ ਕਿ ਇਸ ਕਿਸਮ ਦਾ ਸਿਨੇਮਾ ਪੰਜਾਬੀ ਦੇ ਵਿੱਚ ਨਾ ਮਾਤਰਾ ਹੈ ਨਹੀਂ ਗਾ ਹੈ ਨਾ ਇਹ ਫਿਲਮ ਅੰਨੇ ਘੋੜੇ ਦਾ ਦਾਨ ਵਰਗੀ ਵੀ ਨਹੀਂ ਉੱਨੀ
खुशक फिल्म भी मैं नहीं बनानी कि लोग समझ भी ना सकन, पर मैं एक इदां दी फिल्म भी बनानी है जिहड़ी नैशनल इंटरनेशनल फिल्म फैसटिवल दे विच जावे, क्योंकि मैं जदों पिछली वारी नैशनल अवार्ड देख रहा सी तां उहदे च मैं देखिया जिते अनाउंस होए तां पंजाबी दी कोई फिल्म ही है नहीं सी पिछले 2-3 सालां च, रब दा रेडियो 2 तों बाद कोई फिल्म नूं नैशनल अवार्ड नहीं मिलिया, बहुत घट फिल्मां नैशनल अवार्ड च जांदियां ने, मैनूं बहुत दुख हुंदा इस गल दा हना। फिर वड्डे जिहड़े इंटरनेशनल फिल्म फैसटिवल आ, चाहे वह कांस फिल्म फैसटिवल आ जां मतलब असीं ऑस्कर देखीए तां उत्थों तक तां मतलब सवाल ही नहीं पैदा हुंदा, पर मैं गल बहुत सोच समझ के कर रहा कि मैं इंटरनेशनल फिल्म फैसटिवल दे विच गली नंबर कोई नहीं नूं लैके जाणा, नैशनल अवार्ड तां जाणा ही जाणा, होर टोरंटो फिल्म फैसटिवल ने साडे जां साडे बुसान फिल्म फैसटिवल आ जां साडा कांस आ जां ईवन के ऑस्कर तक जी मेरी कोशिश आ कि यार उत्थों तक पंजाबी सिनेमे नूं लैके जाया जावे। और पैसे इस करके क्योंकि कमर्शियल सिनेमे दे जिहड़े सेठ ने उन्होंने सानू नहीं पैसे देने जी, वह कहिंदे जी तुसीं 4 करोड़ 5 करोड़ की फिल्म बनाओ पर फलाने फलाने एक्टर लै लो। मैं हां नहीं लैने, वह कहिंदे जे वह नहीं लैने तो साडा करोड़ भी नहीं पूरा होना जिहड़े एक्टर नाल तुसीं बनाउणा चाहुंदे, इह करोड़ भी नहीं होना। हाँ मैं ठीक है कोई गल नहीं असीं करोड़ इकट्ठा कर लैने। उहदे पिछे कारण यह भी आ कि मैं मेरे कोल पैसे है नहीं गे, है ना। ਤੁਸੀਂ ਤਾਂ ਜੇ ਕਿਸੇ ਨੂੰ ਤੁਹਾਡਾ ਨਾਂ ਐਡਾ ਗਾ ਕਿਸੇ ਆਪਣੇ ਮਿੱਤਰ ਪਿਆਰੇ ਨੂੰ ਵੀ ਕਹਿ ਦਿਓ ਇੰਨੇ ਕੁ ਪੈਸੇ ਦੇ ਸਕਦਾ ਗਾ ਤੁਹਾਡੇ ਲਈ, ਝੋਲੀ ਕਿਉਂ ਅੱਡੀ? ਨਹੀਂ ਇੰਨੇ ਪੈਸੇ ਕੋਈ ਨਹੀਂ ਦੇ ਸਕਦਾ, ਕਰੋੜ ਇੱਕ ਕਰੋੜ ਰੁਪਈਆ। ਲੋਕ ਤਾਂ ਜਦੋਂ ਸੈਮੁਅਲ ਜੌਨ ਨੇ ਡਫਲੀ ਚੱਕੀ ਸੀਗੀ ਪਿੰਡਾਂ 'ਚ ਗਿਆ ਸੀਗਾ ਸੈਮੁਅਲ ਜੌਨ ਤੇ, ਉਦੋਂ ਥੀਏਟਰ ਦੇ ਕਈ ਰੰਗ ਕਰਮੀਆਂ ਨੇ ਇਹ ਕਿਹਾ ਸੀ ਕਿ ਸੈਮੁਅਲ ਨੇ ਉਹ ਡੇਗਤਾ ਰੰਗ ਮੰਚ ਦਾ ਵੀ ਇਸ ਤਾਂ ਟਿਕਟਾਂ ਤੇ ਲਿਜਾਣਾ ਸੀ ਥੱਲੇ ਲਿਆਇਆ ਜਾਵਾਂ। ਨਹੀਂ ਨਹੀਂ ਸੈਮੁਅਲ, ਇਹ ਗੱਲ ਉਦੋਂ ਮੈਨੂੰ ਵੀ ਪਤਾ, ਉਦੋਂ ਵੀ ਮੈਂ ਸੈਮੁਅਲ ਦੇ ਹੱਕ 'ਚ ਸੀਗਾ ਅਸਲ ਦੇ ਵਿੱਚ। ਤੁਹਾਨੂੰ ਵੀ ਕਹਿ ਰਹੇ ਨੇ ਲੋਕ ਤਾਂ, ਬਿਲਕੁਲ ਕਹਿ ਰਹੇ ਨੇ, ਪਰ ਜਿਹੜੀ ਕਰਾਊਡ ਫੰਡਿੰਗ ਜਿਹਨੂੰ ਕਹਿੰਦੇ ਅੰਗਰੇਜ਼ੀ ਦੇ ਵਿੱਚ, ਮੈਂ ਉਹਨੂੰ ਫਰੈਂਡ ਫੰਡਿੰਗ ਕਹਿਣਾ, ਕਰਾਊਡ ਸ਼ਬਦ ਨਹੀਂ ਮੈਂ ਵਰਤਦਾ, ਇਹ ਜ਼ਰੂਰੀ ਇਸ ਕਰਕੇ ਆ ਕਿਉਂਕਿ ਮੈਂ ਹਰ ਬੰਦੇ ਨੂੰ ਇਹ ਅਹਿਸਾਸ ਕਰਾਉਣਾ ਚਾਹੁੰਦਾ ਕਿ ਤੂੰ ਸਿਨੇਮੇ ਨਾਲ ਜੁੜਿਆ ਹੋਇਆ। ਸੈਮੁਅਲ ਵੀ ਇਹ ਚਾਹੁੰਦਾ ਸੀ ਕਿ ਜਿਹੜੇ ਸਾਡੇ ਮਜ਼ਦੂਰ ਬਸਤੀਆਂ ਸਾਡੇ ਕਾਮੇ ਲੋਕ ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਹੋਵੇ ਕਿ ਅਸੀਂ ਥੀਏਟਰ ਨਾਲ ਜੁੜੇ ਹੋਏ ਹਾਂ ਜੀ, ਅਸੀਂ ਵੀ ਮੈਂ ਵੀ ਇਹ ਅਹਿਸਾਸ ਕਰਾਉਣਾ ਚਾਹੁੰਦਾ ਜਿਹੜਾ 100 ਰੁਪਇਆ ਵੀ ਦਿੰਦਾ ਉਹਨੂੰ ਇਹ ਲੱਗੇ ਕਿ ਗਲੀ ਨੰਬਰ ਕੋਈ ਨਹੀਂ ਦਾ, ਮੈਂ ਬਣਵਾਈ ਆ, ਮੈਂ ਉਹਦਾ ਪ੍ਰੋਡਿਊਸਰ ਜੀ। ਇਹ ਭਾਵ ਕਿਉਂਕਿ ਫਿਲਮ ਨੂੰ ਪਤਾ ਕੀ ਸਮਝਿਆ ਜਾਂਦਾ ਤੇ ਯਾਰ ਇਹ ਪਤਾ ਨਹੀਂ ਕੌਣ ਲੋਕ ਨੇ, ਵੱਡੇ ਬੰਦੇ ਨੇ ਕੌਣ ਨੇ ਕਿੱਥੋਂ ਆਉਂਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਉਹ ਰਜਿੰਦਰਾ ਕਾਲਜ ਦੇ ਮਗਰ ਰਹਿਣ ਵਾਲਾ ਇੱਕ ਬੰਦਾ ਜਿਹੜਾ ਇੱਥੇ ਹੀ ਸੜਕਾਂ ਤੇ ਤੁਰਿਆ ਫਿਰਦਾ, ਹੁਣ ਵੀ ਐਂ ਤੁਰਿਆ ਫਿਰਦਾ ਹੁੰਦਾ, ਚਾਹੇ ਉਹ ਮੁਹਾਲੀ ਰਹਿੰਦਾ ਚਾਹੇ ਉਹ ਬੰਬੇ ਰਹਿੰਦਾ, ਸਾਰੇ ਉਹਨੂੰ ਐਂ ਜਾਣਦੇ ਨੇ, ਉਹ ਬੰਦਾ ਮੂਹਰੇ ਲੱਗ ਕੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਇੱਕ ਫਿਲਮ ਬਣਾ ਰਿਹਾ, ਜਿਹੜੀ ਫਿਲਮ ਕੱਲ੍ਹ ਨੂੰ ਜਦੋਂ ਬਣ ਕੇ ਆਊਗੀ ਤਾਂ ਤੁਹਾਡਾ ਇਸ ਗੱਲ 'ਚ ਇੰਟਰਸਟ ਹੋਵੇ ਕਿ ਯਾਰ ਉਹ ਅਵਾਰਡ ਫੰਕਸ਼ਨ 'ਚ ਗਈ ਵੀ ਆ ਕੀ ਉਹਨੂੰ ਅਵਾਰਡ ਮਿਲਿਆ। ਮੈਂ ਕਿਸੇ ਬੰਦੇ ਤੋਂ ਲੈ ਕੇ ਫਿਲਮ ਬਣਾ ਲੈਂਦਾ, ਲੋਕਾਂ ਨੂੰ ਪਤਾ ਨਹੀਂ ਸੀ ਲੱਗਣਾ ਕਿ ਗਲੀ ਨੰਬਰ ਕੋਈ ਨਹੀਂ ਕਿਹੜੀ ਫਿਲਮ ਹੋਈ, ਕਿੱਥੇ ਇੰਨੇ ਲੋਕਾਂ ਨੇ ਜੁੜਨਾ, ਇੰਨੇ ਲੋਕ ਜੁੜ ਗਏ ਪਹਿਲੇ ਦਿਨ ਤੋਂ ਜੁੜ ਗਏ ਰੋਜ਼। ਮੈਨੂੰ ਫਿਰ ਉਹੀ ਸੁਣਿਆ ਜਿਹੜਾ ਰੰਗ ਮੰਚ ਵੇਲੇ ਸੀਗਾ ਕਿ ਰੰਗ ਮੰਚ ਲੋਕਾਂ ਦਾ ਫਿਲਮ ਲੋਕਾਂ ਦੀ ਫਿਲਮਾਂ ਵੀ ਲੋਕਾਂ ਦਾ ਲੋਕਾਂ ਲਈ ਲੋਕਾਂ ਦੁਆਰਾ ਬਣਾਉਣਾ ਚਾਹੀਦਾ, ਕਿਉਂਕਿ ਸਿਨੇਮੇ ਬਾਰੇ ਮੈਂ ਕਹਿਣਾ ਹੁੰਦਾ ਕਿ ਸਿਨੇਮੇ ਵਰਗਾ ਸ਼ਕਤੀਸ਼ਾਲੀ ਮਾਧਿਅਮ ਆ ਜਿਹੜਾ ਉਹ ਕੁਛ ਲੋਟੂ ਬੰਦਿਆਂ ਦੇ ਹੱਥ 'ਚ ਆ ਜਿਹੜੇ ਘਟੀਆ ਫਿਲਮਾਂ ਬਣਾ ਕੇ। ਤੁਸੀਂ ਇਹ ਗੱਲ ਕਹਿ ਕੇ ਵੈਰ ਨਹੀਂ ਲੈ ਰਹੇ ਲੱਗਦਾ? ਮੈਂ ਸਾਰੀ ਜ਼ਿੰਦਗੀ ਵੈਰ ਹੀ ਲਿਆ, ਉਹਨਾਂ ਨੇ ਮੇਰਾ ਵੈਸੇ ਵੀ ਸਾਥ ਨਹੀਂ ਦੇਣਾ, ਉਹ ਲੋਕ ਜਿਹੜਿਆਂ ਲੋਕਾਂ ਨੂੰ ਤੁਸੀਂ ਇਹ ਕਹਿੰਦੇ ਹੋ ਕਿ ਵੈਰ ਲੈ ਰਿਹਾ, ਉਹਨਾਂ ਨੇ ਮੇਰਾ ਕਦੇ ਸਾਥ ਨਹੀਂ ਦਿੱਤਾ। ਮੈਂ ਉਹਨਾਂ ਲੋਕਾਂ ਕੋਲ ਫਿਲਮ ਦੀ ਸਕ੍ਰਿਪਟ ਲੈ ਕੇ ਗਿਆ, ਉਹਨਾਂ ਨੇ ਮੇਰੀ ਸਕ੍ਰਿਪਟ ਅਤੇ ਫਿਲਮ ਬਣਾਉਣਾ ਮਨਜ਼ੂਰ ਨਹੀਂ ਕੀਤਾ, ਹੈ ਨਾ। ਜੋਰਾ 10 ਨੰਬਰੀਆ ਤੋਂ ਪਹਿਲਾਂ ਵੀ ਮੈਂ ਬਹੁਤ ਬੰਦਿਆਂ ਕੋਲ ਜੋਰਾ 10 ਨੰਬਰੀਆ ਲੈ ਕੇ ਗਿਆ, ਪਰ ਦੀਪ ਹੀ ਖੜਿਆ ਨਾ, ਮੇਰੇ ਵਰਗੇ ਲੋਕ ਹੀ ਮੇਰੇ ਨਾਲ ਖੜਨਗੇ ਜੀ, ਅੱਜ ਵੀ ਮੇਰੇ ਨਾਲ ਖੜਨਗੇ ਉਹ ਲੋਕਾਂ ਨੇ ਜਿਹੜੇ ਸੋ ਕਾਲਡ ਜਿਨ੍ਹਾਂ ਦੀਆਂ ਫਿਲਮਾਂ ਕਰੋੜਾਂ ਕਮਾਉਂਦੀਆਂ ਨੇ ਜਾਂ ਜਿਹੜੇ ਜਹਾਜ਼ਾਂ ਦੇ ਚੜ੍ਹ ਕੇ ਪਬਲਿਸਿਟੀ ਕਰਦੇ ਨੇ, ਉਹਨਾਂ ਦੀਆਂ ਫਿਲਮਾਂ ਬਹੁਤ ਪੈਸੇ ਕਮਾ ਸਕਦੀਆਂ ਨੇ ਪਰ ਸਿਨੇਮੇ ਦੀ ਇੱਜ਼ਤ ਨਹੀਂ ਬਣਾਉਂਦੀਆਂ। ਜਦੋਂ ਕਿ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਭਾਈ ਬਹੁਤ ਪੈਸੇ ਕਮਾਉਂਦੇ ਹੋ, ਕੋਈ ਚੱਜ ਦਾ ਕੰਮ ਵੀ ਕਰ ਲਓ, ਤੁਸੀਂ ਮਤਲਬ ਕੋਈ ਬਹੁਤ ਵੱਡੀ ਫਿਲਮ ਆ ਜਿਹੜੀ ਉਹ ਬਣਾ ਸਕਦੇ ਹੋ ਜੀ, ਤੁਹਾਡੇ ਕੋਲ ਬਹੁਤ ਪੈਸੇ ਨੇ, ਤੁਸੀਂ ਮੰਨ ਲਓ ਕਹਿੰਦੇ ਹੋ ਕਿ ਸਾਡੀ ਫਿਲਮ 100 ਕਰੋੜ ਕਮਾ ਗਈ, ਅਸੀਂ ਵੀ ਕਹਿੰਦੇ ਹਾਂ ਬਹੁਤ ਖੁਸ਼ੀ ਦੀ ਗੱਲ ਆ ਕਿ ਪੰਜਾਬੀ ਫਿਲਮ 100 ਕਰੋੜ ਕਮਾ ਗਈ, ਫਿਰ 1 ਕਰੋੜ ਇਹੋ ਜਿਹੀ ਫਿਲਮ ਖਾਤਰ ਵੀ ਦੇ ਦਿਓ, ਮੈਨੂੰ ਨਾ ਦਿਓ, ਮੈਂ ਨਹੀਂ ਮੰਗਦਾ।
ਕਿਸੇ ਹੋਰ ਨੂੰ ਦੇ ਦਿਓ ਜੀ, ਕਿਸੇ ਹੋਰ ਨਵੇਂ ਮੁੰਡੇ ਨੂੰ ਦੇ ਦਿਓ, ਕੋਈ ਇਹੋ ਜਿਹੇ ਬੰਦੇ ਨੂੰ ਲੱਭੋ। ਮੈਂ ਜਿਵੇਂ ਕਹਿਣਾ ਹੁਣ ਉਦਾਹਰਨ ਦੇ ਤੌਰ ਤੇ ਇੱਕ ਮੁੰਡਾ ਹੈਗਾ ਰੌਬੀ ਟਵਾਣਾ, ਉਹ ਬਣਾਏ ਬਣਾਈ ਸੀਗੀ ਇੱਕ ਫਿਲਮ ਆਈ ਸੀ ਮੇਰੇ ਯਾਦ ਨਹੀਂ ਆ ਰਹੀ ਨਾਮ, ਵੈਬ ਸੀਰੀਜ਼ ਬਣਾਈ ਉਹਨੇ ਪਹਿਲਾਂ ਯਾਰ ਚੱਲੇ ਬਾਹਰ ਤੇ ਇਹ ਕਸੂਤੀ ਡਿਗਰੀ, ਕਸੂਤੀ ਡਿਗਰੀ ਜਿਗਰੀ ਹੈ ਨਾ ਜੋ ਵੀ, ਉਹਦਾ ਮੇਕਿੰਗ ਮੈਨੂੰ ਬਹੁਤ ਪਸੰਦ ਆ, ਉਹ ਜਵਾਕ ਵੀ ਮੈਨੂੰ ਬਹੁਤ ਪਸੰਦ ਨੇ ਜੀ। ਮੈਂ ਰੌਬੀ ਟਵਾਣੇ ਨੂੰ ਨਹੀਂ ਮਿਲਿਆ ਕਦੇ ਵੀ, ਪਰ ਮੈਂ ਉਹਦੇ ਕਮੈਂਟ ਕਰਦਾ ਰਹਿਣਾ ਜਦੋਂ ਵੀ ਕਿਤੇ ਆਉਂਦਾ ਉਹਦਾ ਕੋਈ ਹੈ ਨਾ। ਉਹਨਾਂ ਐਕਟਰਾਂ ਨੂੰ ਵੀ ਜਵਾਕਾਂ ਨੂੰ ਵੀ ਮੈਂ ਉਤਸ਼ਾਹਿਤ ਕਰਦਾ ਰਹਿਣਾ, ਔਰ ਮੈਂ ਹਮੇਸ਼ਾ ਇਹ ਸੋਚਦਾ ਹੁੰਦਾ ਕਿ ਜੇ ਮੈਂ ਪ੍ਰੋਡਿਊਸਰ ਹੁੰਦਾ, ਮੇਰਾ ਪ੍ਰੋਡਕਸ਼ਨ ਹਾਊਸ ਹੁੰਦਾ, ਤਾਂ ਮੈਂ ਯਾਰ ਚੱਲੇ ਬਾਹਰ ਤੋਂ ਬਾਅਦ ਰੌਬੀ ਟਵਾਣਾ ਨੂੰ ਫੋਨ ਕਰਦਾ ਕਿ ਛੋਟੇ ਭਾਈ ਆ ਕਿਹੜੀ ਫਿਲਮ ਬਣਾਉਣੀ ਆ ਤੂੰ ਮੈਨੂੰ ਸੁਣਾ, ਤੇ ਆ ਚੱਕ 1 ਕਰੋੜ ਰੁਪਇਆ 2 ਕਰੋੜ ਰੁਪਇਆ ਫਿਲਮ ਬਣਾ ਤੂੰ। ਮਤਲਬ ਮੈਂ ਏਦਾਂ ਦਾ ਬੰਦਾ ਜੀ, ਮੈਂ ਉਹਨੂੰ ਪੈਸੇ ਦਿੰਦਾ ਜੇ ਮੈਂ ਪ੍ਰੋਡਿਊਸਰ ਹੁੰਦਾ। ਉਹ ਪ੍ਰੋਡਿਊਸਰ ਜਿਹੜੇ ਪ੍ਰੋਡਿਊਸਰ ਪੰਜਾਬੀ 'ਚ 2-4-5 ਪ੍ਰੋਡਕਸ਼ਨ ਹਾਊਸ ਹੈਗੇ ਆ, ਪਰ ਕਿੰਨੇ ਕੁ ਬੰਦਿਆਂ ਨੇ ਰੌਬੀ ਟਵਾਣਾ ਨੂੰ ਬੁਲਾ ਕੇ ਕਿੰਨੇ ਕੁ ਨੇ ਕਾਲ ਕੀਤੀ ਹੈ ਨਾ। ਚੱਲ ਮੈਂ ਤਾਂ ਪੁੱਠਾ ਬੋਲਣ ਵਾਲਾ ਬੰਦਾ, ਮੇਰੇ ਨਾਲ ਤਾਂ ਬਣਦੀ ਨਹੀਂ ਉਹਨਾਂ ਦੀ, ਉਹਨਾਂ ਨੂੰ ਲੱਗਦਾ ਕਿ ਅਮਰਦੀਪ ਦਾ ਕਮਲਾ ਇਹਦਾ ਕੋਈ ਪਤਾ ਨਹੀਂ। ਤੁਹਾਡੇ ਬਾਰੇ ਤਾਂ ਇਹ ਵੀ ਪ੍ਰਭਾਵਿਤ ਬਹੁਤ ਕਰਦੇ ਹੋ ਤੁਸੀਂ, ਬੰਦਿਆਂ ਨੂੰ ਪ੍ਰਭਾਵਿਤ ਕਰ ਲੈਂਦੇ ਹੋ। ਇੱਕ ਪਾਸੇ ਤੁਸੀਂ ਇਹ ਕਹਿੰਦੇ ਹੋ ਕਿ ਵੀ ਸਿੰਗਰ ਵੀ ਮੇਰਾ ਫੋਨ ਨਹੀਂ ਚੱਕਦੇ ਜਦੋਂ ਮੈਂ ਫਿਲਮ ਬਣਾਉਣੀ ਹੁੰਦੀ ਆ, ਜਿਹੜੇ ਬਹੁਤ ਕਰੀਬੀ ਰਹੇ ਨੇ। ਹਾਂਜੀ ਹਾਂ ਬਿਲਕੁਲ, ਮੈਂ ਤਾਂ ਸ਼ਰੇਆਮ ਕਹਿ ਦਿੰਦਾ। ਇੱਕ ਬੰਦਾ ਮੇਰਾ ਜੋਰਾ 2 ਦੀ ਪ੍ਰਮੋਸ਼ਨ ਜਿੱਤੇ ਪ੍ਰੀਮੀਅਰ ਸੀ ਆਇਆ ਜੀ, ਐਮੀ ਵਿਰਕ, ਉਹਨੇ ਮੇਰੇ ਪੈਰੀ ਹੱਥ ਲਾਉਂਦਾ, ਭਰਾਵਾਂ ਵਾਂਗੂ ਆ, ਛੋਟੇ ਭਰਾਵਾਂ ਵਾਂਗੂ, ਪਰ ਵੈਸੇ ਅਸੀਂ ਕਦੇ ਨਹੀਂ ਮਿਲੇ। ਤੇ ਉਹ ਬਾਅਦ ਦੇ ਵਿੱਚ ਮੇਰਾ ਫੋਨ ਨਹੀਂ ਚੱਕਦੇ ਜਦੋਂ ਮੈਂ ਫਿਲਮ ਸੁਣਾਉਣੀ ਹੁੰਦੀ ਹੈ। ਉਹ ਹੁਣ ਚਿੱਟਾ ਪੰਜਾਬ ਦੇ ਪ੍ਰੀਮੀਅਰ ਤੇ ਫਿਰ ਮਿਲ ਗਿਆ ਮੈਨੂੰ, ਫਿਰ ਉਹਨੇ ਮੇਰੇ ਪੈਰੀ ਹੱਥ ਲਾਏ। ਛੋਟਾ ਭਰਾ ਹੈ, ਪਰਮਾਤਮਾ ਨੇ ਉਹਨਾਂ ਨੂੰ ਬੜੀ ਤਰੱਕੀ ਦਿੱਤੀ ਹੈ ਜੀ। ਮੈਂ ਉਦੋਂ ਕਹਿਤਾ, ਮੈਂ ਯਾਰ ਜੋਰਾ 2 ਦੇ ਪ੍ਰੀਮੀਅਰ ਤੋਂ ਲੈ ਕੇ ਅੱਜ ਤੱਕ ਕਿੰਨਾ ਟਾਈਮ ਹੋ ਗਿਆ, ਵਿੱਚ 2 ਸਾਲ ਹੋ ਗਏ ਹੋਣਗੇ, ਤੁਸੀਂ ਮੇਰਾ ਫੋਨ ਨਹੀਂ ਚੱਕਿਆ ਜਦੋਂ ਕਿ ਜੋਰਾ 2 ਦੇ ਪ੍ਰੀਮੀਅਰ ਤੇ ਤੁਸੀਂ ਆਪਦੇ ਹੱਥ ਨਾਲ ਫੋਨ ਨੰਬਰ ਫੀਡ ਕਰਕੇ ਗਏ ਸੀ। ਮੈਂ ਇੱਕ ਫਿਲਮ ਸੁਣਾਉਣੀ ਸੀ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ, ਮੇਰੀ ਇੱਕ ਕਹਾਣੀ ਆ ਜੀ, ਪਰ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ, ਨਾ ਮੈਨੂੰ ਮੈਸੇਜ ਦਾ ਜਵਾਬ ਦਿੱਤਾ ਹੈ ਨਾ। ਮੈਂ ਤਾਂ ਸ਼ਰੇਆਮ ਕਹਿਣਾ, ਮੈਂ ਕਿਹੜਾ ਕੋਈ ਝੂਠ ਬੋਲਦਾ। ਔਰ ਉਹ ਟਾਈਮ ਸੀ, ਮੈਂ ਇਹ ਗੱਲ ਵੀ ਦੱਸੀ ਵੀ ਆ, ਇੱਕ ਕੋਈ ਹੋਰ ਸਿੰਗਰ ਸੀਗਾ ਉਹਨੇ ਵੀ ਮੇਰਾ ਫੋਨ ਨਹੀਂ ਚੱਕਿਆ, ਮੈਂ ਬੜਾ ਪਰੇਸ਼ਾਨ ਸੀ। ਕਰੋਨਾ ਥੀਏਟਰ ਵਾਲੇ ਮੁੰਡੇ ਜਿਹੜੇ ਆਪਣੇ ਨਵੇਂ, ਆਪਾਂ ਪ੍ਰਿੰਸ ਹੋਣਾ ਦੀ ਬਾਈ ਦੀ ਗੱਲ ਕਰਦੇ ਆ, ਪ੍ਰਿੰਸ ਕਮਲਜੀਤ ਦੀ, ਉਹ ਤੁਹਾਡੇ ਨਾਲ ਅਕਸਰ ਖੜਦੇ ਨੇ, ਉਹਨਾਂ ਨੇ ਪੋਸਟ ਵੀ ਪਾਈ। ਹਾਂ ਉਹ ਤਾਂ ਆਪਣੇ ਭਰਾ ਨੇ, ਉਹਨਾਂ ਦੇ ਲਈ ਤਾਂ ਮੈਂ ਉਹ, ਮਤਲਬ ਮੈਨੂੰ ਸਭ ਤੋਂ ਵੱਧ ਜਿਹੜੀ ਖੁਸ਼ੀ ਹੁੰਦੀ ਹੈ ਉਹ 3-4 ਬੰਦਿਆਂ ਦੀ ਮੈਨੂੰ ਪਰਸਨਲ ਖੁਸ਼ੀ ਹੈ, ਜਿਹਦੇ ਚੋਂ ਇੱਕ ਪ੍ਰਿੰਸ ਦਾ ਸਫਲ ਹੋਣਾ ਜੀ, ਇੱਕ ਭਾਨੇ ਦਾ ਹਰ ਭਗਵਾਨ ਜਿਹਨੂੰ ਰੰਗਦੇਵ ਦੇ ਨਾਂ ਤੇ ਮੈਂ ਇੰਟਰੋਡਿਊਸ ਕੀਤਾ, ਪੰਮੀ ਮਾਸੀ ਹੈ ਨਾ, ਉਹ ਹੋ ਗਿਆ, ਜਾਂ ਬਨਿੰਦਰ ਬਣੀ, ਬੇਸ਼ੱਕ ਅਸੀਂ ਕਦੇ ਕੰਮ ਨਹੀਂ ਕੀਤਾ ਪਰ ਥੀਏਟਰ ਚੋਂ ਆਇਆ ਵਿਆ ਹੈ ਨਾ, ਇਵੇਂ ਜਿਵੇਂ ਬਲਵਿੰਦਰ ਧਾਲੀਵਾਲ ਹੋ ਗਿਆ ਹੈ ਨਾ, ਜਾਂ ਸਾਡੀ ਕੁੜੀ ਆ ਇੱਥੋਂ ਕੁੱਲ ਸਿੱਧੂ ਹੋ ਗਈ, ਜਾਂ ਹੋਰ ਕੋਈ ਵੀ ਜਿਹੜੇ ਏਦਾਂ ਥੀਏਟਰ ਚੋਂ ਨਿਕਲ ਕੇ ਆਏ ਹੋਏ ਨੇ, ਚਾਹੇ ਜਗਜੀਤ ਸੰਧੂ ਆ, ਜਗਜੀਤ ਸੰਧੂ ਜੀ, ਧੀਰਜ ਆ, ਮੈਂ ਉਹਨਾਂ ਸਾਰਿਆਂ ਲਈ ਖੁਸ਼ ਹਾਂ, ਉਹਨਾਂ ਨੂੰ ਪਤਾ ਕਿ ਮੈਂ ਖੁਸ਼ ਹਾਂ। ਇਹ ਵੱਖਰੀ ਗੱਲ ਆ ਕਿ ਅਸੀਂ ਕੰਮ ਸਾਰਿਆਂ ਨਾਲ ਮੈਂ ਨਹੀਂ ਕੀਤਾ ਹੈ ਨਾ, ਤੇ ਪ੍ਰਿੰਸ ਨੇ ਮੈਨੂੰ ਆਪ ਕਿਹਾ ਕਿ ਮੈਂ ਬਾਈ ਤੁਹਾਡੇ ਨਾਲ ਹਾਂ, ਉਹਨੇ ਮੇਰੀਆਂ ਪੋਸਟਾਂ ਸਾਂਝੀਆਂ ਕੀਤੀਆਂ, ਅਸੀਂ ਫਿਲਮ ਕਰ ਰਹੇ ਹਾਂ ਆਉਣ ਵਾਲੇ। ਇੱਕ ਕੱਲ੍ਹ ਜਦੋਂ ਮੈਂ ਫਿਲਮ ਫੈਸਟੀਵਲ 'ਤੇ ਆਇਆ ਸੀ, ਤੁਸੀਂ ਲਾਸਟ ਜਦੋਂ ਬੋਲ ਰਹੇ ਸੀ, ਮੈਂ ਉਸ ਵੇਲੇ ਹੀ ਆਇਆ, ਸਾਦਗੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤੁਸੀਂ ਦੱਸ ਰਹੇ ਸੀ ਸਟੇਜ ਤੋਂ ਵੀ ਮੇਰਾ ਨੰਬਰ ਬਾਈ ਉੱਥੇ ਵੀ ਹੁੰਦਾ ਹੈਗਾ, ਤੁਸੀਂ ਲੱਭਦੇ ਫਿਰਦੇ ਨੇ, ਲੱਭਿਆ ਨੀਗਾ ਜੀ ਹੈ ਨਾ। ਅਕਸਰ ਇਹ ਕਿਉਂ ਵਹਿਮ ਹੋ ਜਾਂਦਾ, ਜਿਹੜੀ ਆਪਾਂ ਪਹਿਲਾਂ ਵੀ ਤੁਸੀਂ ਵਿੱਚ ਗੱਲ ਕੀਤੀ ਆ, ਕਿ ਵੱਡੇ ਬੰਦੇ ਬਣਾ ਕੇ ਕਿਉਂ ਦੇਖਣ ਲੱਗ ਜਾਂਦੇ ਐਕਟਰ ਨੂੰ, ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ, ਲੋਕਾਂ ਤੋਂ ਨਾਤਾ ਹੀ ਟੁੱਟ ਜਾਂਦਾ ਉਹਨਾਂ ਦਾ। ਇਹ ਅਸਲ ਦੇ ਵਿੱਚ ਇਹਨਾਂ ਦੀ ਗਲਤੀ ਆ, ਸੋ ਕਾਲਡ ਸਟਾਰਾਂ ਦੀ, ਗਾਇਕਾਂ ਦੀ, ਰਾਈਟਰਾਂ ਦੀ, ਵੱਡੇ ਡਾਇਰੈਕਟਰਾਂ ਦੀ, ਵੱਡੇ ਐਕਟਰਾਂ ਦੀ ਗਲਤੀ ਆ, ਕਿਉਂਕਿ ਇਹ ਨਹੀਂ ਚੱਕਦੇ। ਮੈਂ ਦੱਸੀ ਜਾਂਦਾ ਯਾਰ, ਤੁਹਾਡਾ ਨਹੀਂ ਚੱਕਿਆ, ਮੇਰਾ ਫੋਨ ਨਹੀਂ ਚੱਕਿਆ ਹੈ ਨਾ, ਸਰਗੁਣ ਮਹਿਤਾ ਨੂੰ ਮੈਂ ਮੈਸੇਜ ਕੀਤੇ, ਉਹਨੇ ਮੇਰੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਕਦੇ ਜੀ। ਮੈਂ ਨਾ ਲੈ ਕੇ ਦੱਸ ਰਿਹਾ, ਮੇਰੇ ਫੋਨ 'ਚ ਨੇ। ਹੋ ਸਕਦਾ ਇੰਟਰਵਿਊ ਤੋਂ ਆ ਜਾਏ ਹੁਣ ਬਾਅਦ ਫੋਨ, ਨਹੀਂ ਕਿਤੇ ਨਹੀਂ, ਕਿਸੇ ਦਾ ਨਹੀਂ ਆਇਆ ਮੈਨੂੰ ਕਦੇ। ਔਰ ਮੈਂ ਇੱਥੇ, ਤੁਸੀਂ ਹੋਰ ਦੇਖ ਲਓ, ਇੱਥੇ ਜਿੰਨਾ ਮਰਜ਼ੀ ਵਧੀਆ ਕੰਮ ਕਰ ਲਓ, ਤੁਹਾਨੂੰ ਫੋਨ ਕਰਕੇ ਕਦੇ ਕੋਈ ਨਹੀਂ ਕਹਿੰਦਾ ਕਿ ਤੁਸੀਂ ਬਹੁਤ ਵਧੀਆ, ਗਲਤ ਕਰ ਦਿਓ ਕਹਿਣਗੇ। ਹਾਂ, ਜਦੋਂ ਕਿਸੇ ਨੇ ਗਲਤ ਕਰਤਾ ਤੇ ਕਿਸੇ ਨੇ ਉਹਦੇ ਖਿਲਾਫ਼ ਲਿਖਤਾ, ਉਹਨੂੰ ਇੱਕ ਦੂਜੇ ਨੂੰ ਭੇਜਣ ਲੱਗ ਜਾਂਦੇ ਆ, ਆਹ ਦੇਖੋ ਉਹਦੇ 'ਤੇ ਤਵਾ ਲਾਤਾ ਹੋਵੇ,
ਕਿਸੇ ਦੇ ਹੱਕ ਦੇ ਵਿੱਚ ਕਿਸੇ ਨੇ ਕੋਈ ਵਧੀਆ ਗੱਲ ਕੀਤੀ ਹੈ, ਕੋਈ ਵਧੀਆ ਕੰਮ ਕਰਕੇ ਆਇਆ, ਉਹ ਮੈਨੂੰ ਦੱਸ ਦਿਓ ਕਿ ਪੰਜਾਬੀ ਦੇ ਵਿੱਚ ਕਿੰਨੇ ਬੰਦਿਆਂ ਨੂੰ ਘਰੋਂ ਸੱਦ ਕੇ ਕਿਸੇ ਵੱਡੇ ਪ੍ਰੋਡਿਊਸਰ ਨੇ ਕੰਮ ਦਿੱਤਾ ਜਾਂ ਕਿਸੇ ਡਾਇਰੈਕਟਰ ਨੂੰ ਦਿੱਤਾ ਕਿਸੇ ਨੇ ਕੰਮ। ਇੱਕ ਮੁੰਡਾ ਸਾਡਾ ਇੱਥੋਂ ਹੀ ਬੋਂਬੇ ਆ, ਅਨਮੋਲ ਸਿੱਧੂ, ਉਹਨੇ ਇੱਕ ਪੰਜਾਬੀ ਚ ਫਿਲਮ ਬਣਾਈ ਹੈ ਜੱਗੀ। ਉਹ ਫਿਲਮ ਨੈੱਟ ਤੇ ਆ, ਹਨਾ, ਵੇਮਿਊ ਇੱਕ ਸਾਈਟ ਆ ਨਾ, ਉੱਥੇ ਚਾਰ ਪੈਸੇ ਦੇ ਕੇ, ਚਾਰ ਪਾਉਂਡ ਦੇ ਕੇ ਜਾਂ ਡਾਲਰ ਦੇ ਕੇ ਉਹ ਦੇਖੀ ਜਾ ਸਕਦੀ ਹੈ। ਅਨੁਰਾਗ ਕਸ਼ਯਪ ਨੇ ਉਹ ਸ਼ੇਅਰ ਕੀਤੀ ਫਿਲਮ, ਉਹ ਫਿਰ ਮੈਨੂੰ ਪਤਾ ਲੱਗ ਗਿਆ, ਫਿਰ ਮੈਂ ਉਹ ਸ਼ੇਅਰ ਕੀਤੀ, ਮੈਂ ਦੇਖੀ ਫਿਲਮ, ਮੈਂ ਉਹਦੇ ਬਾਰੇ ਬੋਲਿਆ ਕਿ ਇਹੋ ਜਿਹੀ ਫਿਲਮ ਪੰਜਾਬੀ ਚ ਕੋਈ ਬਣਾ ਸਕਦਾ। ਮੈਂ ਹਿੱਲ ਗਿਆ ਉਹ ਫਿਲਮ ਦੇਖ ਕੇ। ਜਿਹੜੀਆਂ ਹੁਣ ਬਣ ਰਹੀਆਂ, ਤੁਸੀਂ ਨਫ਼ਰਤ ਕਰਦੇ ਹੋ ਕਮੇਡੀ ਤੋਂ ਜਾਂ ਵਿਅੰਗ ਤੋਂ? ਨਾ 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 ਨਾ, ਜਿੱਦੇ ਕਮੇਡੀ ਤੇ ਨਫ਼ਰਤ ਵਿਅੰਗ ਬਣਾ ਲਈ ਇਹਨਾਂ ਨੇ, ਉਦੇ ਨੀ ਮੈਂ ਨਫ਼ਰਤ ਕਰਦਾ। ਕਮੇਡੀ ਤੇ ਵਿਅੰਗ ਹਲੇ ਬਣਾ ਹੀ ਨਹੀਂ ਸਕੇ, ਇਹ ਤਾਂ ਚੁਟਕਲੇ ਸੁਣਾ ਰਹੇ ਨੇ, ਸਿਨੇਮਾ ਨਹੀਂ ਬਣਾ ਰਹੇ। ਸਿਨੇਮਾ ਮੈਨੂੰ ਪੰਜਾਬੀ ਚ ਸਭ ਤੋਂ ਪਸੰਦ ਦੀ ਫਿਲਮ ਆ ਜਿਹੜੀ, ਉਹ ਮਾਹੌਲ ਠੀਕ ਹੈ ਮੇਰੀ ਫੇਵਰੇਟ ਕਮੇਡੀ ਫਿਲਮ। ਹਿੰਦੀ ਦੇ ਵਿੱਚ ਮੈਨੂੰ ਚੁੱਪ ਕੇ ਗੋਲਮਾਲ, ਰਿਸ਼ੀਕੇਸ਼ ਮੁਖਰਜੀ ਦੀਆਂ ਫਿਲਮਾਂ, ਫਿਰ ਰਾਜਕੁਮਾਰ ਸੰਤੋਸ਼ੀ ਦੀ ਅੰਦਾਜ਼ ਆਪਣਾ ਆਪਣਾ, ਹਨਾ, ਫਿਰ ਹੇਰਾ ਫੇਰੀ ਆਪਣੀ ਪ੍ਰਿਆ ਦਰਸ਼ਨ ਵਾਲੀ, ਅਕਸ਼ੇ ਕੁਮਾਰ ਹੋਰਾਂ ਵਾਲੀ, ਹਨਾ, ਫਿਰ ਪ੍ਰਿਆ ਦਰਸ਼ਨ ਦੀਆਂ ਹੋਰ ਫਿਲਮਾਂ ਨੇ, ਫਿਰ ਧਮਾਲ ਮੈਨੂੰ ਬਹੁਤ ਪਸੰਦ ਆ, ਮੈਂ ਬਹੁਤ ਹੱਸਦਾ, ਮੈਂ ਬਹੁਤ ਹਾਸੇ ਵਾਲੀਆਂ ਫਿਲਮਾਂ ਮੈਨੂੰ ਪਸੰਦ ਨੇ। ਪਿਛਲੇ ਸਮੇਂ ਦੌਰਾਨ ਇੱਕ ਬਹੁਤ ਛੋਟੀ ਜਿਹੀ ਫਿਲਮ ਸੀਗੀ ਜਲਵਾਯੂ ਇਨਕਲੇਵ, ਉਹ ਮੈਨੂੰ ਬਹੁਤ ਪਸੰਦ ਆ ਫਿਲਮ ਜੀ। ਪਰ ਯਾਰ ਤੁਸੀਂ ਸੇਮ ਗੱਲਾਂ ਸੇਮ ਵਾਰੀ ਵਾਰੀ ਸੇਮ ਐਕਟਰਾਂ ਨਾਲ ਰਿਪੀਟ ਕਰ ਰਹੇ ਹੋ, ਔਰ ਸਾਡੇ ਲੋਕ ਜਾ ਕੇ ਦੇਖਦੇ ਆ, ਫਿਰ ਕਹਿੰਦੇ ਹੈ ਤਾਂ ਕੁਛ ਨਹੀਂ ਸੀ ਜੀ, ਫਿਲਮ ਬਹੁਤ ਮਾੜੀ ਆ, ਪਰ ਪਰਿਵਾਰ ਸਮੇਤ ਅਸੀਂ ਜੀ ਜਾ ਆਏ। ਫਿਰ ਉਹਨਾਂ ਨੂੰ ਦੇਖ ਵੀ ਆਉਂਦੇ ਨੇ, ਫਿਰ ਹੁਣ ਉਹ ਉਹਨਾਂ ਦੇ ਵਿੱਚ ਡਾਇਲੋਗ ਇਹੋ ਜਿਹੇ ਹੋਣ ਲੱਗ ਗਏ, ਉਹ ਕੋਈ ਬਜ਼ੁਰਗ ਐਕਟਰ ਇਹੋ ਜਿਹੇ ਡਾਇਲੋਗ ਬੋਲ ਰਿਹਾ, ਮਤਲਬ ਕਮੇਡੀ ਲਈ ਤੁਸੀਂ ਇੰਨੇ ਜ਼ਿਆਦਾ ਡੈਸਪੀਰੇਟ ਹੋ ਕਿ ਤੁਹਾਨੂੰ ਇਹ ਲੱਗਦਾ ਕਿ ਕੁਛ ਵੀ ਕਰੋ ਬਸ ਲੋਕ ਹੱਸਣੇ ਚਾਹੀਦੇ ਨੇ, ਐਂ ਨਹੀਂ ਹੁੰਦਾ। ਹੁੰਦਾ ਸਿਨੇਮਾ ਦੇ ਵਿੱਚ ਕਮੇਡੀ ਆ ਜਿਹੜੀ, ਉਹਦਾ ਇੱਕ ਲੈਵਲ ਹੁੰਦਾ, ਇੱਕ ਗੱਲ ਹੁੰਦੀ ਆ ਕਮੇਡੀ ਦੀ, ਜਿਹੜੇ ਈਵਨ ਕਿ ਅੰਬਰਦੀਪ ਦੀਆਂ ਫਿਲਮਾਂ ਨੇ, ਜਿਵੇਂ ਅੰਗਰੇਜ਼ ਸੀ, ਉਹਦੇ 'ਚ ਵੀ ਕਮੇਡੀ ਸੀ, ਮੈਨੂੰ ਬਹੁਤ ਪਸੰਦ ਆ, ਮੈਨੂੰ ਬਹੁਤ ਚੰਗੀ ਲੱਗਦੀ ਆ, ਮਤਲਬ ਉਹਦੇ 'ਚ ਬਹੁਤ ਡਾਇਲੋਗ ਬਹੁਤ ਪਸੰਦ ਨੇ ਮੈਨੂੰ ਅੰਗਰੇਜ਼ ਦੇ ਵਿੱਚ ਕਮੇਡੀ। ਗੋਰਿਆਂ ਨੂੰ ਦਫ਼ਾ ਕਰੋ, ਮੈਨੂੰ ਬਹੁਤ ਪਸੰਦ ਆ ਕਮੇਡੀ। ਇਸ ਕਰਕੇ ਨਫ਼ਰਤ ਨਹੀਂ ਕਰਦਾ, ਪਰ ਇਹ ਕਹਿਣਾ ਕਿ ਯਾਰ ਪਲੀਜ਼ ਯਾਰ ਐਂ ਨਾ ਕਰੋ, ਸਿਨੇਮਾ ਬਦਲ ਤਾਂ ਰਿਹਾ ਹੀ ਆ, ਬਦਲ ਰਿਹਾ, ਜਿਵੇਂ ਆਪਾਂ ਕਿ ਮਸਤਾਨੇ ਦੀ ਗੱਲ ਕਰਦੇ ਹਾਂ ਜਾਂ ਜੋਣਾ ਮੋੜ ਵੀ ਬਣੀ ਹੈ। ਬਿਲਕੁਲ ਜੀ, ਹਰ ਤਰ੍ਹਾਂ ਦਾ ਸਿਨੇਮਾ ਬਣਨਾ ਚਾਹੀਦਾ, ਕਮੇਡੀ ਫਿਲਮਾਂ ਵੀ ਬਣਨੀਆਂ ਚਾਹੀਦੀਆਂ ਨੇ, ਪਰ ਸਿਰਫ ਕਮੇਡੀ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ। ਜੇ ਤੁਹਾਡੇ ਕੋਲ ਪੈਸੇ ਨੇ, ਜੇ ਤੁਹਾਡੇ ਕੋਲ ਇੱਕ ਕਲਾ ਹੈਗੀ ਆ, ਤਾਂ ਵੱਖ ਵੱਖ ਤੁਸੀਂ ਸਿਨੇਮੇ ਨੂੰ ਉਹਦੇ 'ਤੇ ਪੈਸੇ ਲਾਓ ਨਾ। ਤੁਹਾਡੇ ਕੋਲ ਬਜਟ ਆ, ਤੁਹਾਡੇ ਕੋਲ ਤੁਹਾਡਾ ਬੈਨਰ ਆ, ਅਲੱਗ ਅਲੱਗ ਬੰਦਿਆਂ ਨਾਲ ਅਲੱਗ ਅਲੱਗ ਤਰ੍ਹਾਂ ਜੋਰੇ ਦੀ, ਜਦੋਂ ਆਪਾਂ ਜੋਰਾ ਦੀ ਗੱਲ ਕਰਦੇ ਹਾਂ, ਤੁਸੀਂ ਕਰੈਕਟਰ ਨੂੰ ਬੇਸਡ ਰੱਖਦੇ ਹੋ ਵੀ ਕਰੈਕਟਰ ਉੱਭਰਨਾ ਚਾਹੀਦਾ। ਮਾਸੀ ਦੀ ਜਦੋਂ ਤੁਸੀਂ ਆਪਾਂ ਗੱਲ ਕਰਦੇ ਹਾਂ ਰੰਗਦੇਵ ਹੋਣਾ ਦੀ, ਤਾਂ ਲੋਕਾਂ ਦੇ ਅੱਜ ਵੀ ਚੇਤਿਆਂ 'ਚ ਹੈ, ਤੁਹਾਡੀ ਫਿਲਮ ਦਾ ਐਕਟਰ ਨਹੀਂ, ਐਕਟਰ ਹਰ ਬੰਦਾ ਐਕਟਰ ਆ ਉੱਥੇ। ਬਿਲਕੁਲ, ਆਹੀ ਤਾਂ ਸਿਨੇਮਾ, ਹੋਰ ਸਿਨੇਮਾ ਕੀ ਹੁੰਦਾ, ਸਿਨੇਮਾ ਇਹੀ ਹੁੰਦਾ, ਉਹਦੇ ਡਾਇਲੋਗ ਜਾਂ ਉਹਦੀਆਂ ਸਿਚੁਏਸ਼ਨਸ, ਉਹਦੇ ਕਰੈਕਟਰ, ਤੁਹਾਨੂੰ ਹਰ ਬੰਦਾ ਹੀਰੋ ਆ। ਮਤਲਬ ਕੁਲ ਸਿੱਧੂ ਦਾ ਛੋਟਾ ਜਿਹਾ ਰੋਲ ਆ, ਅਗਲਾ ਕਹਿੰਦਾ ਕਾਲੀ ਆ ਉਹ, ਉਹਨੂੰ ਅੱਜ ਵੀ ਕੱਲ੍ਹ ਵੀ ਉੱਥੇ ਕਹੀ ਜਾਂਦੇ ਸੀਗੇ ਇੱਥੇ ਫਿਲਮ ਫੈਸਟੀਵਲ 'ਤੇ, ਉਹ ਕਾਲੀ ਭੈਣ ਜੀ ਨਾਲ ਫੋਟੋ ਖਿਚਾਉਣੀ ਆ, ਹੈ ਨਾ। ਉਹਨੇ ਇਸ ਕਰਕੇ ਆਪਣਾ ਰੰਗਦੇਵ ਦਾ ਤਾਂ ਚਲੋ ਫਿਰ ਵੀ ਪੰਮੀ ਮਾਸੀ ਬਹੁਤ ਵੱਡਾ ਕਰੈਕਟਰ ਸੀ, ਲੈਂਥੀ ਕਰੈਕਟਰ ਸੀ, ਪਰ ਯਾਰ ਕਰੈਕਟਰ ਹੀ ਤਾਂ ਸਿਨੇਮਾ ਹੁੰਦਾ, ਕਹਾਣੀ ਕੰਟੈਂਟ ਹੀ ਸਿਨੇਮਾ ਹੁੰਦਾ ਨਾ। ਪਾਕਿਸਤਾਨੀ ਜਿਹੜੇ ਸਾਡੇ ਭਰਾ ਨੇ ਐਕਟਰ ਨੇ, ਹੈ ਨਾ, ਮੈਨੂੰ ਬਹੁਤ ਪਸੰਦ ਨੇ, ਪਰ ਯਾਰ ਤੁਸੀਂ ਸੋਚ ਕੇ ਦੇਖੋ ਜਿੰਨੀਆਂ ਫਿਲਮਾਂ 'ਚ ਉਹਨਾਂ ਤੋਂ ਤੁਸੀਂ ਬਾਹਰ ਜਾ ਕੇ ਕੰਮ ਕਰਾਇਆ, ਇੱਕ ਵੀ ਰੋਲ ਕਰ ਰਹੇ ਨੇ, ਦੋ ਜਣੇ ਕਿਰਾਏ 'ਤੇ ਰਹਿੰਦੇ ਆ ਬਸ, ਅਤੇ ਉਹ ਪੰਜਾਬੀ ਜਿਹੜਾ ਹੀਰੋ ਆ ਉਹਦੀ ਜ਼ਿੰਦਗੀ 'ਚ ਆ ਜਾਂਦੇ ਆ, ਅਤੇ ਉਹ ਸੇਮ ਹੀ ਡਾਇਲੋਗ ਬੋਲਦੇ ਆ, ਸੇਮ ਹੀ ਉਹ ਕਮੇਡੀ ਕਰਦੇ ਆ। ਉਹ ਸਾਡੇ ਭਰਾ ਨੇ ਯਾਰ, ਉਹਨਾਂ ਨਾਲ ਕੋਈ ਦਰਦ ਨਹੀਂ ਵੰਡਾਇਆ ਜਾ ਸਕਦਾ। ਇੱਕ ਸੀਨ ਕਿਤੇ ਇਹ ਪਾਇਆ ਕਿ ਯਾਰ ਆਪਾਂ ਦੋਨੇ ਤਾਂ ਇੱਕੋ ਹੀ ਸੀਗੇ ਅਤੇ ਹੁਣ ਅੱਡ ਅੱਡ ਦੇਸ਼ ਹੋ ਗਏ ਅਤੇ ਅਸੀਂ ਵਿਛੜ ਗਏ, ਹੁਣ ਤੁਸੀਂ ਉੱਧਰੋਂ ਅਤੇ ਅਸੀਂ ਇੱਧਰ ਹਾਂ ਜੀ, ਕੋਈ ਇਹ ਦੁੱਖ ਨਹੀਂ। ਮੈਂ ਤਾਂ ਜਿੱਦੇ ਪਾਕਿਸਤਾਨੀ ਕਿਸੇ ਭਰਾ ਨੂੰ ਮਿਲੂੰਗਾ, ਮੈਂ ਤਾਂ ਸਭ ਤੋਂ ਪਹਿਲਾਂ ਰੋਊਂਗਾ, ਮੈਂ ਨਹੀਂ ਮਿਲਿਆ ਕਿਸੇ ਨੂੰ, ਨਾ ਹੀ ਸਾਡੇ ਖਾਨਦਾਨ ਆ ਜਿਹੜਾ ਪਾਕਿਸਤਾਨ 'ਚੋਂ ਆਇਆ, ਪਰ ਉਜਾੜੇ ਦਾ ਦਰਦ ਮੈਨੂੰ ਬਹੁਤ ਜ਼ਿਆਦਾ ਆ। ਮੈਂ ਗੀਤ ਵੀ ਲਿਖਿਆ ਸੀ, ਇਹ ਪੰਜਾਬ ਵੀ ਮੇਰਾ, ਉਹ ਪੰਜਾਬ ਵੀ ਮੇਰਾ,
मेरा जी करता मैं पाकिस्तान च जावा, मैं मिर्जे का पिंड देखा, मैं हीर की कबर देखा, मैं ननकाणा साहब जावा, मैं एक योजी फिल्म बनावा जी 1947 की कहानी हो, और दोनों देशों च मैं शूट करा, है ना। मैनू उन्होंने सीरीयस फिल्मा बहुत कमाल दिया ने, तुख्तरा, बोला, दर्द तो अखा च नजर आ रहा है, वह बहुत ज्यादा मैनू प्यार है उन्होंने। एक उन्होंने बहुत कमरशियल बहुत कमाल की फिल्म आ पंजाब नहीं जाऊंगी, ओदा जिहड़ा हीरो आ मैं ओदा नाम भुल गया, मैनू बहुत पसंद आ, मेरा जी करदा कि कदे मैं उस बंदे नू हीरो लैके फिल्म बनावा। ओ तुसी यार असी हसदे आ, मिलके हसदे आ, ठीक है यार, सारा कुछ ठीक है, पर की सिर्फ आही सिनेमा रह गया, कला हासा ही रह गया, आही रह गया, पर है ते दोने क्रियावां ने हसना ते रोना दोने जरूरी ने, बिलकुल जरूरी ने। पर यार तुसी जो थोड़े कोले सारा कुछ आ, कुछ यार चज दा काम भी कर लो ना यार, तुसी एक वड्डे फंक्शन च जाने हो जिथे स्टार सुपर स्टार आ जिहड़ा बॉलीवुड दा वो खड़ा है ना, वो थोड़ी ओनू तुसी की दसदे हो वी की फिल्म बनाई है असी नैशनल लैवल ते, इक ते मराठी होर फिल्मां दे बैठे ने उत्थे, पंजाबी बैठ के की कहूगा वी किदां दीआं फिल्मां बणदीआं ने साडीआं, जिहड़ी फिल्म साडी सारी दुनिया दे विच चली आ जां चल रही आ जां पैसे कमाउंदी आ, उह किदां दी फिल्म आ, असीं की दसदे आ उहनां नूं। मतलब यार साडा संगीत सब तों ज्यादे चलदा, साडा खाणा, साडा पहरावा, साडा कल्चर है ना, साडा साहित, साडी हीर, साडी सूफी इज़्म, ते फिल्मां साडीआं किथे ने, फिल्मां किथे ने, गल इन्नी होई है। आपां गली नंबर कोई वल फिर परतदे आं, जिस दे लई तुसीं बेनती कीती है सारिआं नूं जी, चाकू नूं वी उगणा पैणा, पोस्टर वी तुसीं पाया होया हैगा, तुहाडे संवाद बड़े कवितामई हुंदे ने, काव्यक हुंदे ने जी। अज तुहानूं रोसा हैगा, तुसीं सारा एक पूरा पासा एक पासे कर दित्ता, एक पासे अमरदीप गिल खड़ा हैगा जो झोली अड के खड़ा है कि मैं फिल्म बनाउणी आ, ते बनाउणी वी जरूर है, बनाउणी है, क्योंकि मैं जिस वक्त राणी रणदीप की कैसेट कीती सी इश्के दी मार, उदों भी कोई पंजाबी दे विच कुड़ी नहीं सीगी, मीनू सिंह वेले भी, हाँ मीनू सिंह वेले मैं पैसे मंग के कैसेट कीती, जे मैं पैसे ना मंगदा मैं कैसेट ना करदा। मीनू सिंह ये नहीं कि वह दब जाती, उन्हें कदे ना कदे तो आना ही सी, पर उदों नहीं सी आ सकती जी, मैं ना लै के कहा कि मैनू पैसे चाहिए ने, क्योंकि मैं कुड़ी आ सुरीली, और तुसीं सुन लो है ना, अज भी मैं कहना सुन लो, मेरी गल सुन लो, मेरे नाल गल कर लो, है ना जी। मैं मेरे कोले वकील भी ने, उन्हां दी भी एक पूरी टीम आ, मेरे कोले सीए भी ने जी, है ना, मैं हर किसी नाल गल, उही पैसे मंगन लग गया। अमरदीप नूं पता ही नहीं, एवें ही 55 सालां दा हो गया चिट्टी दाढ़ी वाला, ते उह उहने आख्या इक दिन कि चलो पैसे ही ठग लो, उही करन लग गया। चर्चा ते इस गल दी होई जांदी है ना, हां मतलब देखो चर्चा इस गल दी हो रही है भी, इस गल नूं समझो। मेरे कुछ ओ लोग जिहड़े मेरे नाल विचारधारक तौर ते नहीं खुश, ओ भी इह गल नूं जदों मैनूं उन्हां ने कहा कि यार तेरी आह गल असीं मन गए, बहुत दिल गुरदा चाहीदा इस गल करन खातर कि यार इह कहणा कि पैसे दिओ मैं फिल्म बनाउणी आ, और तेरे चों दिल गुरदा हैगा असीं मनदे हां तैनूं इस गल नूं जी, क्योंकि उन्हां नूं इह वी पता अमरदीप ते होर 50 इल्जाम ला दिओ, अमरदीप ते ठगी दा जां पैसे खाण दा इल्जाम नहीं लाया जा सकदा, है ना। उन्हां नूं पता इस गल दा कि जे अमरदीप ने इह कहा ते बना लूगा, क्योंकि पहलां भी मैं इही कीता, सुत्ता नाग 80,000 च बनी सी ते 80,000 भी मेरे कोले नहीं सी, खून भी इही कीता, मैनूं किसे ने मदद कीती मेरी जी, तां मैं उह बनाई। सिनेमा यार तुसीं समाजिक कारां कामां खातर भी तां पैसे मंगदे हो ना, बिलकुल धार्मिक कामां खातर भी मंगदे हो, फिल्म मेकिंग एक कलात्मक काम आ, समाजिकता, धार्मिकता, कलात्मकता, राजनीतिकता, सारे साडे अनेवन होना दी कहानी क्यों चुनी तुसी? पहली गल तां मेरियां भावनावां शुरू तो ही ने जिहड़ियां उह मजदूर वर्ग दे नाल रहियां ने, इहदे पिछे बहुत सारे कारण हो सकदे ने, मार्क्सिज़म वी इहदा इक कारण जी। ਮੈਨੂੰ ਬਹੁਤ ਪਿਆਰ ਆ, ਮੇਰੇ ਸਭ ਤੋਂ ਵੱਧ ਦੋਸਤ ਨੇ ਜਿਹੜੇ ਉਹ ਇਸ ਵਰਗ ਦੇ ਨੇ, ਫਿਰ ਮੇਰੀਆਂ ਫਿਲਮਾਂ 'ਚ ਇਹ ਵਰਗ ਹਮੇਸ਼ਾ ਆਉਂਦਾ, ਜੋਰਾ 'ਚ ਵੀ ਇਹ ਵਰਗ ਆ, ਅਮਰਪੁਰਾ ਬਸਤੀ ਆ ਜੀ, ਮਰ ਜਾਣੇ 'ਚ ਵੀ ਕੁੱਲ ਦਾ ਜਿਹੜਾ ਰੋਲ ਸੀਗਾ ਉਹ ਇਸ ਬਸਤੀ ਦਾ ਹੀ ਰੋਲ ਆ, ਇਸੇ ਤਰ੍ਹਾਂ ਦਾ ਰੋਲ ਆ।
दारो पूरी दी पूरी इस बस्ती दी कहानी आ, गरीब बच्चों की कहानियां जेडे जिंदगी दे लई स्ट्रगल कर रहे ने जी, सारी कहानी इन्ना ही करैक्टरां दी कहानियां जी, बलविंदर धालीवाल आ चाहे कुल आ चाहे सारे उसे ही बस्तियां दे बच्चे ने, ओही बस्ती फिर गली नंबर कोई नहीं चा है एक ही आहो जोरा दी अमरपुरा बस्ती, मर जाने दा ओह धोबियाणा बस्ती, दारो वाली बस्ती, ते ओही गली नंबर कोई नहीं, एको ही बस्ती है। जेड़ा गली नंबर कोई नहीं दा नायक आ लोधी जी, ओ ओही आ जेड़ा जोरा अमरपुरा बस्ती दा हन, बस जोरा दी लाइफ जर्नी होर आ जी, लोधी दी होर आ, जोरा किते होर पहुंच गया, लोधी किते होर पहुंच गया। मैनूं ओह उस उन्हां करैक्टरां नाल प्यार आ, ओह हिंदी सिनेमे दे विच वी जदों आउंदे ने, चाहे ओह गली नंबर ओह सीगी गली बॉय सीगी, ओहदे च ओह रणवीर सिंह दा पात्र आ जिहड़ी बस्ती चों आउंदा जी, फिर ओह इक सिंगर बणदा, मैनूं ओहदे नाल वी प्यार आ। मैनूं ओह किसे होर चक्कर सीगी, एक सिमता पाटल दी फिल्म झोंपड़ पट्टी दी फिल्म सी, नैशनल अवार्ड मिलिया सी सिमता पाटल जी नूं, नसीरुद्दीन शाह, ओह मैनूं प्यारे, मैनूं इह लोक प्यारे ने, मैनूं इह लोकां दा दर्द आ जिहड़ा उहनूं मैं महसूस कर सकदा, जिंदगी इहनां लोकां च धड़कदी, मैनूं लगदा कि इस इहनां लोकां च जिंदगी धड़कदी आ। मैं अपना साडा भरा है जिहने इक लड़ाई लड़ी सी पूरी जी दियां बंत सिंह झब्बर, ओहदे ते वी मैं फिल्म बनाउणी चाहुंना, ओहदी स्ट्रगल ते वी मैं फिल्म बनाउणी चाहुंना। ਉਹ ਭਰਾ ਕਿਸੇ ਮੇਰੇ ਹੋਰ ਨੇ ਮੈਨੂੰ ਕਹਿਤਾ ਕਿ ਮੈਂ ਬਣਾਉਣੀ ਆ ਬਾਈ ਜੀ, ਮੇਰੇ ਡਾਇਲੋਗ ਲਿਖ ਦਿਓ। ਬਾਅਦ ਚ ਮੇਰੇ ਨਾਲ ਉਸ ਭਰਾ ਨੇ ਕੋਈ ਗੱਲ ਵੀ ਨਹੀਂ ਕੀਤੀ, ਪਰ ਇਹ 2-3 ਸਾਲ ਪਹਿਲਾਂ ਕਿਸੇ ਹੋਰ ਨੇ ਮੈਨੂੰ ਕਹਿਤਾ ਸੀ, ਇਸ ਕਰਕੇ ਮੈਂ ਉਹ ਇੱਕ ਵਾਰ ਸੀਗਾ ਜਿਹੜਾ ਮਸਲਾ ਆਪਦਾ ਮਤਲਬ ਵਿਚਾਰ ਉਹ ਪਿੱਛੇ ਪਾਤਾ, ਮੈਂ ਕਿਹਾ ਚੱਲ ਕੋਈ ਹੋਰ ਭਰਾ ਬਣਾ ਲਏ। ਮੇਰੇ ਲਈ ਇਹ ਲੋਕ, ਇਹ ਬਸਤੀਆਂ, ਇਹ ਸਾਰਾ ਕੁਛ ਆ ਜਿਹੜਾ ਮਤਲਬ ਮੈਨੂੰ ਬਹੁਤ ਪਿਆਰਾ, ਇਹਨਾਂ ਲੋਕਾਂ ਨਾਲ ਮੇਰੀ ਸਾਂਝ ਆ। ਮੈਂ ਕਦੇ ਇਹਨਾਂ ਨੂੰ ਆਪਣੇ ਤੋਂ ਵੱਖਰਾ ਨਹੀਂ ਸਮਝਿਆ, ਕਦੇ ਮੈਂ ਆਪ ਇਹਨਾਂ ਤੋਂ ਵੱਖਰਾ ਨਹੀਂ ਹੋਇਆ। ਤੁਹਾਡੇ ਹੋਰ ਵੀ ਜਾਂਦਾ ਅਤਰਜੀਤ ਮੇਰੇ ਚਾਚਾ ਜੀ ਆ, ਮੇਰੇ ਬਾਪੂ ਦੇ ਦੋਸਤ ਰਹੇ ਆ, ਮੈਂ ਉਹਨਾਂ ਨੂੰ ਚਾਚਾ ਕਹਿਣਾ, ਮੇਰੇ ਜਨਮ ਤੋਂ ਪਹਿਲਾਂ ਮੇਰੀ ਅਤੇ ਮੇਰੇ ਬਾਪੂ ਦੀ ਅਤੇ ਅਤਰਜੀਤ ਚਾਚੇ ਦੀ ਸਾਂਝ ਰਹੀ ਆ। ਉਹਨਾਂ ਦੀ ਕਹਾਣੀ ਆ ਅਧੂਰੇ ਕਦਮ, ਅਧੂਰੇ ਕਦਮ ਉਹਦੇ 'ਤੇ ਫਿਲਮ ਮੈਂ ਬਣਾਉਣੀ ਸੀ, ਸਭ ਤੋਂ ਪਹਿਲਾਂ ਉਹਦੇ 'ਤੇ ਮੈਂ ਗੱਲ ਕੀਤੀ ਕਿ ਮੈਂ ਬਣਾਉਣੀ ਆ। ਚਲੋ ਮੇਰਾ ਭਰਾ ਹੈ ਬਲਰਾਜ ਸਾਗਰ, ਉਹ ਅਤਰਜੀਤ ਚਾਚੇ ਦਾ ਜਮਾਈ ਵੀ ਆ, ਇਸ ਕਰਕੇ ਭਾਈ ਪਹਿਲ ਉਹਦੀ ਸੀ ਜਮਾਈ ਹੋਣ ਕਰਕੇ ਉਹ ਬਣਾ ਗਿਆ, ਮੈਂ ਉਹਦਾ ਸਾਥ ਦਿੱਤਾ, ਉਹਨੂੰ ਕਿਹਾ ਵੀ ਕੋਈ ਗੱਲ ਨੀ ਜੇ ਤੈਨੂੰ ਫਿਲਮ ਬਣ ਗਈ ਜ਼ਰੂਰਤ ਆ, ਕੋਈ ਗੱਲ ਨੀ ਫਿਲਮ ਬਣਨੀ ਜ਼ਰੂਰੀ ਆ, ਉਹ ਬਣ ਗਈ। ਪਰ ਉਹਦੇ 'ਤੇ ਫਿਲਮ ਬਣਾਉਣੀ ਮੈਂ, ਉਹ ਮੈਨੂੰ ਪਾਤਰ ਮੈਨੂੰ ਪਿਆਰੇ ਨੇ ਜੀ, ਉਹ ਪਾਤਰ ਉਹ ਗੱਲਾਂ ਜਿਹੜੀਆਂ ਨੇ ਉਹ ਕਹਾਣੀਆਂ ਜਿਹੜੀਆਂ ਮੈਂ ਜਿਉਣਾ ਜੀ, ਹੈ ਨਾ। ਤੁਸੀਂ ਮੈਨੂੰ ਜੱਟ ਸਮਝੀ ਜਾਓ, ਤੁਸੀਂ ਮੇਰੇ ਨਾਲ ਪਿਆਰ ਕਰੋ ਜਾਂ ਤੁਸੀਂ ਮੈਨੂੰ ਨਫ਼ਰਤ ਕਰੋ, ਮੈਨੂੰ ਕੋਈ ਮਤਲਬ ਨਹੀਂ, ਮੈਨੂੰ ਪਤਾ ਕਿ ਮੈਂ ਕਿੰਨਾ ਲੋਕਾਂ ਦੇ ਵਿੱਚ ਜਿਉਣਾ ਜੀ। ਬਹੁਤ ਬਹੁਤ ਸ਼ੁਕਰੀਆ ਬਾਈ ਇਸ ਪ੍ਰੋਗਰਾਮ ਦੇ ਵਿੱਚ ਆਉਣ ਲਈ, ਆਪਣੀ ਗੱਲ ਇਸ ਪ੍ਰੋਗਰਾਮ ਦੇ ਸਾਂਝੀ ਕਰਨ ਲਈ, ਬਹੁਤ ਬਹੁਤ ਸ਼ੁਕਰੀਆ। ਬਹੁਤ ਮਿਹਰਬਾਨੀ। ਲਓ ਜੀ, ਇਹ ਸਨ ਅਮਰਦੀਪ ਸਿੰਘ ਗਿੱਲ, ਜਿਨ੍ਹਾਂ ਨੇ ਕਿਹਾ ਕਿ ਅਸੀਂ ਫਿਲਮ ਲੈ ਕੇ ਆਉਣੀ ਹੈ ਗਲੀ ਨੰਬਰ ਕੋਈ ਨਹੀਂ, ਉਹ ਗਲੀ ਨੰਬਰ ਜਿਸ ਗਲੀਆਂ ਦੀ ਗੱਲ ਕਰਨੀ ਬਣਦੀ ਹੈ ਤਾਂ ਸਾਨੂੰ ਵੀ ਸਾਥ ਦੇਣਾ ਬਣਦਾ ਹੈਗਾ। ਜੋ ਇਹਨਾਂ ਨੇ ਕਿਹਾ ਗਿਆ ਕਿ ਸਾਡੇ ਨਾਲ ਥੋੜ੍ਹਾ ਥੋੜ੍ਹਾ ਸਹਿਯੋਗ ਕਰੋ, ਕੋਈ 10-20-50-100 ਜਿੰਨਾ ਵੀ ਹੋ ਸਕਦਾ, ਉਹ ਲੋਕਾਂ ਦੀ ਫਿਲਮ ਹੋਏਗੀ। ਇਸ ਤਰ੍ਹਾਂ ਦੇਖਦੇ ਰਹੋ ਸਾਡਾ ਪ੍ਰੋਗਰਾਮ ਦੇਸੀ ਬੀਟ, ਕੈਮਰਾਮੈਨ ਮਨਪ੍ਰੀਤ ਤੇ ਗੁਰਵਿੰਦਰ ਦੇ ਨਾਲ ਹੈਪੀ ਭਗਤਾ। ਬੀਟ ਦੇਸੀ ਆ।